जी का खालसा वाहिगुरु जी की फतेह। अकाल चैनल के उत्ते जुड़े साडे सारे दर्शकों का मैं अमनप्रीत सिंह स्वागत करदा जी। पंथक विषयां दे उत्ते जानकारी देने लई हाजिर होए हां। पूरे अगले 55 मिनट समर्पित रहेंगे कि 17 मार्च का इकट्ठ जो पंजाब की धरती के उत्ते होण जा रहा है, जिस इकट्ठ के लिए श्री अकाल तख्त साहब के जथेदार होना तक पूरी जानकारी है। उन्होंने वालों बनाई गई 5 मैंबरी कमेटी के हर एक मैंबर के वालों तैयारियां की गई, कॉल दी गई कि डिब्रूगढ़ की जेल के बंद सिंघां दे उत्तों दी एनएसए हटाए जाने लैके जो मोर्चा अमृतसर की धरती के उत्ते विरासती मार्ग के उत्ते लगा होया है, मंगा ने कि नौजवानों नू जेल तब्दीली करके पंजाब भेजा जाए। बीते लंबे दिनों तो इन्हां नौजवानों दीआं सेहतां खराब होण दीआं खबरां सामने आ रही ने, परिवारक मैंबरां दीआं सेहतां भी खासियां चंगीआं नहीं हैगीआं। तुहानू असीं इत्थे दसना चाहवांगे कि पंजाब पुलिस दे वल्लों मुड़ तों अपना हथकंडा अपनाया गया। 17 मार्च दे वड्डे इकट्ठ नू रोकण दे लई कई पंथक शख्सियतां दे उत्ते घेराबंदी की गई है। पत्रकार घेरे गए ने, पत्रकारां तों इलावा नौजवानां नू गिरफ़्तार किया गया। असीं जेकर गल करांगे दलजीत सिंह होणा दी, उन्हां नू भी हाउस अरैसट किया गया। दीप सिंह सिद्धू दे भरा मनदीप सिंह नू भी हाउस अरैसट किया गया। उदो के साहब तक भी पुलिस ने प्रशासन ने अप्रोच की। हरप्रीत सिंह मक्खू पंथक जो पत्रकार ने सिख प्रचारक ने उन्हां तक भी पुलिस ने जाके घर दे विच उन्हां दे हाउस अरैसट उन्हां नू कर लिता। उस तो इलावा असी मनजीत सिंह भौमा की गल करते हैं, दिल्ली सिख गुरुद्वारा प्रबंधक कमेटी के धर्म प्रचारक कमेटी के चेयरमैन ने, उन्हां नू भी अमृतसर दे विच एक रिहायश के उत्ते हाउस अरैसट किया गया। अते सब तो वड्डी खबर जो इस वेले कुछ समा पहला सामने आई कि लखा सधाणा नू अमृतसर जांदिया होया पुलिस ने रात बराते रोकिया अते सड़क तो ही सड़क के चारे पासे उन्हां दी गड्डी नू घेरा पाया गया अते बाद दे विच उन्हां नू उत्थों दी पुलिस ने अरैसट किया। अरैसट कुछ इस कदर किया कि धक्का मुक्की दे विच उन्हां दी दस्तार भी लै गई। इह सब कुछ सिर्फ हले 17 मार्च के प्रोटेस्ट तो पहला पुलिस कर सकी जो कुछ किया। ये तो तमाम मामले ने जो इस वेले सामने आए हैं। असी मानते हाँ कि इस तो भी वड्डी गिनती दे विच होरना आगुआं नू भी पुलिस ने हाउस अरैसट जरूर किया होएगा। हाउस अरैसट के कुछ के कारण होंदे ने कि इस सारे लोग उन्हां कारणां दे उत्ते उतरदे सी, यानी कि इन्हां तमाम लोगों नू कल जान दा खतरा है, इन्हां दे उत्ते कोई अटैक कर सकता है या इन्हां दे जान दे नाल भड़काऊ भाषण होणगे तां उत्थे नौजवान होर उग्र हो जाणगे। संगत नू इह पुलिस प्रशासन जरूर दसे कि बीते तकरीबन एक महीने दे प्रोटेस्ट दे विच अमृतसर दे मोर्चे तो किहड़ी शिकायत पुलिस प्रशासन तक पहुँची। उत्थे सियासतदान भी पहुंचे, पंथक शख्सियतां भी पहुंचियां, श्री अकाल तख्त साहब के जथेदार ने भी हाजिरी लवाई। कि शिकायत पुलिस के कोल आई? जेकर अजिहा नहीं तो अज का यह तमाम वतीरा क्यों? कि यह वतीरा पुलिस होने का रूप झाड़न का एक जरिया है या यह वतीरा एक सियासी पार्टी के दबाव के कारण है? इस दे उत्ते पंजाब के DGP स्पष्ट जरूर करन अते दलीलां देन कि हर एक कल्ले कल्ले बंदे नू हाउस अरैसट किए जाने का कारण की रहा। जे वक्रे कारण ने तो वक्रे कारण दे के प्रेस स्टेटमेंट जारी करन, लेकिन अजिहा ना होवे कि आने वाले कल सवेर दी अखबार दे विच इको दलील दे के पंजाब दे वख-वख इलाकियां तो की गई है हाउस अरैसट नू पंजाब पुलिस अपने वल्लों सही करार करन दी कोशिश करे। संगत जी, अज दे इस प्रोग्राम दे विच तुसीं भी साडा साथ दे सकदे हो, तुसी साडे नाल जुड़ सकते हो। गलबात असी करांगे कि 17 तरीक दा मोर्चा किन्ना क अहम किन्ना क जरूरी है। नाल दी नाल तस्वीरां तुहानू इह वी दिखावांगे जिस वेले लखा सधाणा की गिरफ्तारी हुई, अते खास तौर दे उत्ते UK तो जथेबंदियां ने जेकर 17 मार्च दे लई हौका दिता तां UK तो सिखां दी आवाज़ नू पंजाब दे विच दबाउण दी कोशिश क्यों की जा रही है? चंद विषय तुहाडे नाल इह विचार ने जरूरी ने। तुसी अज दे इस प्रोग्राम दे विच फोन कॉल करके फीडबैक अपनी दे सकते हो। लाइव प्रोग्राम दे विच तुसी अपने विचार सांझे करने ने। ये असी तस्वीरां तुहानू दिखा रहे हैं जो तुसी इस वेले वेख सकते हो, जिस वेले लखा सधाणा की गिरफ्तारी पंजाब पुलिस दे अफसरां ने की ते घेरा तुसी देख सकते हो किस कदर पुलिस वाले ने पाया कि जिवें किसी अत्तवादी नू चक्कण दे लई पुलिस गई हुंदी है। साडे नाल स्टूडियो दे विच गुरदेव सिंह जी चौहान जुड़े हुए ने, उन्हां दा स्वागत करांगे। चौहान साहब, वाहिगुरु जी का खालसा वाहिगुरु जी की फतेह। की हाल चाल चौहान साहब? बहुत जी चढ़दी कला जी। ये तमाम चीजा प्रेडिक्टेड सिंगिया कि ये सब कुछ पुलिस दे वल्लों कीता जाएगा या पुलिस अपने वल्लों ओही तमाम वतीरा रखेगी जिस ताकि लोगों के जहन च ताज़ा रहे 80-90 के दहाके च पंजाब की पुलिस किहो जी हुंदी सी?
ਦੇਖੋ ਜੀ, ਉੱਥੇ ਜੋ ਕੁਛ ਵੀ ਹੋ ਰਿਹਾ ਨਾ, ਹਾਲੇ ਤਾਂ ਬਹੁਤ ਕੁਛ ਹੋਣਾ ਉੱਥੇ। ਇਹ ਤਾਂ ਹਲੇ ਟ੍ਰੇਲਰ ਦਿਖਾ ਰਹੇ ਆ ਜੀ, ਕਿਉਂਕਿ ਸਾਡੀ ਪੰਜਾਬ ਦੀ ਸਰਕਾਰ ਐਡੀ ਪਵਿੱਤਰ ਸਰਕਾਰ ਆ, ਆਮ ਆਦਮੀ ਦੀ ਸਰਕਾਰ ਆਈ ਹੈ ਨਾ, ਕਿਉਂਕਿ ਆਮ ਆਦਮੀ ਆ, ਕਿਉਂਕਿ ਉਹ ਬਿਲਕੁਲ ਭੋਲੇ ਭਾਲੇ ਆ, ਬਹੁਤ ਆਮ ਆਦਮੀ ਆ, 92 ਸੀਟਾਂ ਲੈ ਕੇ ਆਏ ਆ ਜੀ, ਔਰ ਆਮ ਆਦਮੀ ਨੇ ਵੀ ਨਹੀਂ ਆਪਣਾ ਫਿਰ ਜਲਵਾ ਤਾਂ ਦਿਖਾਲਣਾ ਹੀ ਆ ਨਾ। ਬਿਲਕੁਲ ਉਹਨੇ ਜਲਵਾ ਦਿਖਾਲਣਾ, ਕਿਉਂਕਿ ਵੀ ਇਹ ਲੋਕਾਂ ਦਾ, ਮੈਂ ਕਹਿੰਦਾ ਵੀ ਇਉਂ ਕਹਿ ਲਓ ਵੀ ਵੋਟਰ ਜਿਹੜਾ, ਜੇ ਮੈਂ ਕਹਿੰਦਾ ਵੋਟਰ ਦਾ ਉੱਥੇ ਸਿਆਣਾ ਨਹੀਂ ਹੈਗਾ, ਉਹਨੇ ਵੋਟ ਪਾਈ, 92 ਭੇਜੇ ਉੱਥੇ, ਫਿਰ ਵੀ ਮੈਂ ਇਹ ਕਹਾਂਗਾ ਥੋੜ੍ਹੀ ਜਿਹੀ ਜ਼ਿਆਦਾ ਹੋਊਗੀ। ਕਾਹਤੇ ਕਿਉਂ ਜ਼ਿਆਦਾ ਹੋਊਗੀ, ਮੈਂ ਕੰਟਰਡਿਕਟ ਕਰ ਰਿਹਾ ਆਪਣੀ ਜਾਣੀ ਆਂਸਰ ਨੂੰ ਹੀ ਜੀ। ਉਹ ਇਸ ਲਈ ਮੈਂ ਕਹਿ ਰਿਹਾ ਵੀ ਜਿਨ੍ਹਾਂ ਨੇ 92 ਜਿਤਾ ਕੇ ਭੇਜੇ, ਉਹ ਤਾਂ ਦੁਖੀ ਹੋਏ ਹੋਏ ਸੀਗੇ ਵੀ ਉਹਨਾਂ ਨੂੰ ਕੋਈ ਰਾਹ ਨਹੀਂ ਲੱਭ ਰਿਹਾ ਸੀਗਾ, ਕਿਉਂਕਿ ਹਰ ਇੱਕ ਨੂੰ ਵੋਟ ਪਾ ਪਾ ਕੇ ਜਿਹੜੀਆਂ ਮੇਨ ਪਾਰਟੀਆਂ ਸੀ ਉਹਨਾਂ ਤੋਂ ਉਹ ਅੱਕ ਚੁੱਕੇ ਸੀ ਜੀ। ਉਹਨੇ ਇਹ ਦੇਖਿਆ ਵੀ ਇਹ ਜਿਹੜੇ ਆ, ਇਹ ਬਦਲ ਜਿਹੜੇ ਪਿੰਡਾਂ 'ਚ ਉੱਠ ਕੇ ਆਏ ਆ ਜੀ, ਭੋਲੇ ਭਾਲੇ ਆ, ਇਹ ਜੀ ਸਾਡੇ ਕੋਲ ਸੁਣਗੇ। ਲੇਕਿਨ ਸਾਡੇ ਵੋਟਰਾਂ ਨੂੰ ਇਹ ਨਹੀਂ ਸੀ ਪਤਾ ਜੀ ਵੀ ਇਹ ਜਿਹੜੇ ਭੋਲੇ ਭਾਲੇ 92 ਆਏ ਹੈਗੇ ਆ, ਵੀ ਉਹ ਤਾਂ ਰੱਜੇ ਹੋਏ ਸੀਗੇ ਸਾਰੇ ਪਹਿਲੇ, ਉਹਨਾਂ ਦੇ ਤਾਂ ਘਰ ਭਰੇ ਹੋਏ ਸੀਗੇ। ਬਿਲਕੁਲ, ਇਹ ਤਾਂ ਸਾਰੇ ਭੁੱਖੇ ਸੀਗੇ, ਕੋਈ ਬਿਰਲਾ ਰੱਜਿਆ ਸੀ ਇਹਨਾਂ 'ਚੋਂ ਜੀ। ਹੁਣ ਇਹਨਾਂ ਨੂੰ ਤਾਂ ਮੌਕਾ ਮਿਲ ਗਿਆ ਵੀ, ਇਹਨਾਂ ਨੂੰ ਇਹ ਮੌਕਾ ਮਿਲ ਗਿਆ ਵੀ ਇਹ ਇਹਨਾਂ 5 ਸਾਲਾਂ ਵਿੱਚ ਜੀ ਰੱਜ ਕੇ ਜਾਣਗੇ, ਔਰ ਪਬਲਿਕ ਨੂੰ ਕੁੱਟ ਕੇ ਜਾਣਗੇ ਜੀ, ਔਰ ਜਿਹੜੇ ਕਿ ਕੁੱਟ ਰਹੇ ਆ। ਬਿਲਕੁਲ, ਭਗਵੰਤ ਮਾਨ ਕਿਸੇ ਵੀ ਗੱਲ 'ਤੇ ਪੂਰਾ ਨਹੀਂ ਉਤਰਿਆ, ਕਿਸੇ ਵੀ ਪੂਰੇ ਗੱਲ 'ਤੇ ਨਹੀਂ ਉਤਰਿਆ ਹੈਗਾ। ਔਰ ਮੈਨੂੰ ਉਸ ਵੇਲੇ ਵੀ ਇਹ ਜਦੋਂ ਕਿ ਜਿੱਤ ਗਈ ਵੀ ਹੈ ਤਾਂ ਲੱਖਾ ਸਰ ਉਹ ਵੀ ਕਹਿੰਦਾ ਹੁੰਦਾ, ਭਗਵੰਤ ਸਿੱਧਾ ਕਹਿੰਦਾ ਹੁੰਦਾ ਸੀਗਾ ਵੀ ਤੂੰ ਆਹ ਕਹਿੰਦਾ ਹੁੰਦਾ ਸੀਗਾ, ਹੁਣ ਤੂੰ ਬਹਿੰਦਾ ਹੁਣ ਕੀ ਕਰਨ ਲੱਗ ਪਿਆ। ਸੋ ਭਗਵੰਤ ਮਾਨ ਜਿਹੜਾ, ਮੈਂ ਸਹੀ ਗੱਲ ਕਹਾਂ ਜੇ ਸਹੀ ਪੁੱਛਾਂ ਤਾਂ ਆਪਣੀ ਜਗ੍ਹਾ ਜਾਨ ਲਗਾਉਂਦਾ ਫਿਰਦਾ, ਹੁਣ ਸਾਫ਼ ਗੱਲ ਆ, ਜਦੋਂ ਪੁਲਿਸ ਦੀ ਜਿਹੜੀ ਪੁਲਿਸ ਆ, ਜਦੋਂ ਉਹਦਾ ਸਹਾਰਾ ਲੈਣ ਲੱਗ ਪਵੇ ਸਰਕਾਰ, ਉਹਦੇ ਕੋਲ ਕੋਈ ਜਵਾਬ ਨਹੀਂ। ਜਿੰਨੇ ਹੁਣ ਵਾਅਦੇ ਕੀਤੇ ਸੀਗੇ, ਕੋਈ ਉਹਦਾ ਵਾਅਦਾ ਨਹੀਂ ਪੂਰਾ ਨਹੀਂ ਕਰ ਸਕਿਆ। ਲੋਕ ਜਿਹੜੇ ਆ, ਆਮ ਲੋਕਾਂ ਨੇ ਇਸ ਫੈਸਲੇ ਕੀਤੇ ਹੋਏ ਵੀ ਉਹਨਾਂ ਦੇ ਕਿਸੇ ਬੰਦੇ ਨੂੰ ਪਿੰਡਾਂ 'ਚ ਨਹੀਂ ਵੰਡ ਦੇਣਾ ਹੈਗਾ ਜੀ, ਨਾ BJP ਦੇ, ਨਾ ਉਹ ਦੇ ਬੰਦਿਆਂ ਨੂੰ। ਹਾਂ, ਕੋਈ ਹੈ ਬਿਰਲਾ ਕੋਈ ਜਿਹੜਾ ਮਾੜਾ ਮੋਟਾ ਚੰਗੀ ਗੱਲ ਕਰਦਾ, ਉਹਦੀ ਸੁਣਾਈ ਹੁਣ, ਪਰ ਦੁਨੀਆ ਔਖੀ ਹੋ ਗਈ ਆ। ਔਰ ਇਹ ਜਿਹੜੀ ਸੀਗੀ ਜੋ ਅੱਜ ਨੇ ਇਹ ਕੀਤਾ ਲੱਖਾ ਸਧਾਣਾ ਜਾਂ ਜਿਹੜੇ ਤੁਸੀਂ ਨਾਂ ਲਏ ਹੈਗੇ ਆ, ਇਹ ਉਹਨਾਂ ਨੂੰ ਮਤਲਬ ਹਰ ਚੀਜ਼ ਜਿਹੜੀ, ਔਰ ਇਦੋਂ ਵੀ ਬੜਾ ਹਾਲੇ ਦਮਨ ਚੱਕ ਚੱਲਣਾ। ਬਿਲਕੁਲ, ਪਰਸੋਂ ਜਿਹੜਾ ਸਾਰੇ ਪੰਜਾਬ ਦੀ ਪੁਲਿਸ ਅਮਰਪਾਲ ਦੇ ਘਰ ਜੀ, ਉਹਦੀ ਮਾਤਾ ਦੇ ਘਰ ਉੱਥੇ ਪਹੁੰਚੀ, ਹੁਣ ਮੈਨੂੰ ਇਹ ਸਮਝ ਨਹੀਂ ਆਉਂਦੀ, ਮਾਤਾ ਖੜੀ ਬਈ ਕਹਿੰਦੀ ਵੀ ਤੁਸੀਂ ਆਏ, ਤੁਸੀਂ ਕਾਹਦੇ ਲਈ ਆਏ ਆ, ਕੀ ਆਏ ਆ, ਕਿਉਂ ਆਏ, ਕਿਉਂ ਆਏ ਆ। ਮਾਤਾ ਜੀ ਅਸੀਂ ਤਾਂ ਆਏ ਹਾਂ ਬਸ, ਉੱਦਾਂ ਅਸੀਂ ਮਾਤਾ, ਕੋਈ ਨਾ ਗੱਲ ਨਹੀਂ ਆ ਰਹੀ, ਤੁਸੀਂ ਸਾਰਿਆਂ ਨੇ ਦੇਖਿਆ ਹੋਊਗਾ, ਕੋਈ ਗੱਲ ਨਹੀਂ ਆ ਰਹੀ। ਸਿਰਫ ਅਤੇ ਸਿਰਫ ਪੰਜਾਬ ਪੁਲਿਸ ਜਿਹੜੀ ਹੈਗੀ ਆ, ਉਹ ਇਹ ਦੱਸ ਰਹੀ ਹੈ ਵੀ ਜੋ ਅਸੀਂ 84 ਤੋਂ ਪਹਿਲਾਂ 96 ਤੱਕ ਕੀਤਾ ਵੀ ਅਸੀਂ ਉਹੀ ਕੁਛ ਕਰਾਂਗੇ, ਉਹ ਟੈਰੀਫਾਈ ਕਰ ਰਹੇ ਹੈਗੇ, ਉਹ ਦੱਸ ਰਹੇ ਆ ਵੀ ਜਾਣੀ ਉਹ ਜੇ ਉਹਦੇ ਘਰ ਗਏ ਹੈਗੇ ਆ ਤਾਂ ਉਹ ਦੱਸਣਾ ਚਾਹੁੰਦੇ ਆ ਵੀ ਜਾਣੀ ਲੋਕਾਂ ਨੂੰ ਟੈਰੀਫ ਕਰਨ ਵਾਸਤੇ ਅਸੀਂ ਤੁਹਾਡੇ ਨਾਲ ਕੀ ਕਰ ਸਕਦੇ ਹੈਗੇ ਹਾਂ। ਠੀਕ, ਔਰ ਇਸ ਵੇਲੇ ਕੋਈ ਲੋਅ ਐਂਡ ਆਰਡਰ ਨਹੀਂ ਉੱਥੇ ਹੈਗਾ ਜੀ, ਨਥਿੰਗ ਇਟ ਆਲ। ਔਰ ਜਿਹੜਾ ਬੰਦਾ ਜਿੱਥੇ ਇੱਥੇ ਬੈਠਾ ਹੈਗਾ, ਜਿਹੜਾ ਕਿਉਂਕਿ ਜਦੋਂ ਕੋਈ ਐਜੀਟੇਸ਼ਨ, ਜਦੋਂ ਇਹ ਪਾਰਲੀਮੈਂਟ ਦੇ ਵਿੱਚ ਬੈਠਾ ਹੁੰਦਾ ਸੀ, ਜਦੋਂ ਕੋਈ ਐਜੀਟੇਸ਼ਨ ਚੱਲਦੀ ਸੀ, ਉਸ ਵੇਲੇ ਭਗਵੰਤ ਮਾਨ ਜਿਹੜਾ ਦੂਜਿਆਂ ਦੇ ਟੋਟਕੜੇ ਝਾੜਦਾ ਹੁੰਦਾ ਸੀ। ਬਿਲਕੁਲ, ਮੈਂ ਆਹ ਕਰ ਦੂੰਗਾ, ਮੈਂ ਜੇ ਕਰ ਦੂੰਗਾ। ਇਹਨਾਂ ਲੋਕਾਂ ਨੇ ਕੀ ਵਾਅਦੇ ਕੀਤੇ ਜੀ, 30,000 ਕਰੋੜ ਜੀ ਜਿਹੜੀਆਂ ਖੱਡਾਂ ਹੈਗੀਆਂ ਰੇਤੇ ਦੀਆਂ ਉੱਥੋਂ ਆ ਜਾਣਾ, ਆ ਜਾਣਾ, ਆ ਜੀ ਪਾਣੀ ਤੋਂ ਆ ਜਾਣਾ, ਆਹ ਫਲਾਣੇ ਤੋਂ ਆ ਜਾਣਾ, ਆਹ ਧੈਮਕੜੇ ਤੋਂ, ਇੰਨੀ ਇੱਥੋਂ ਦੇ ਸਭ ਸਬਜ਼ ਬਾਗ ਖਾ ਲਏ ਜੀ, 1,000-1,000 ਰੁਪਈਆ ਅਸੀਂ ਇਕੱਲੇ ਇਕੱਲੀ ਲੇਡੀ ਨੂੰ ਦੇਵਾਂਗੇ, ਬਜ਼ੁਰਗਾਂ ਨੂੰ ਦੇਵਾਂਗੇ ਜੀ। ਯਾਨੀ ਲੋਕਾਂ ਨੂੰ ਇਹੋ ਜਿਹਾ ਬੁੱਧੂ ਬਣਾਇਆ। ਅੱਜ ਮੈਨੂੰ ਦੱਸੋ ਵੀ ਉਹ ਜਿਹੜਾ ਇਹਨਾਂ ਦਾ ਵਾਅਦਾ ਸੀਗਾ, ਕਿਹੜੀ ਲੇਡੀ ਆ ਜਾਂ ਕਿਹੜਾ ਬੰਦਾ ਜਿਹਨੂੰ ਇਹਨਾਂ ਨੇ
सिर्फ जिहड़े आ फ्री पास दे के सिर्फ ब्राइब कर रहे हैं। बिल्कुल तुसी लोकां नूं तुसी चज दा तुसी टिकट लवो जो फ्री पास दे विच उत्थे जो समान पै रहा मतलब इह सिर्फ ब्राइब आ जी। और जिहड़ा लोकां नूं आटा दा पंज किलो ये जिहड़ा चीज़ां जिहड़ियां इह साडे पहलियां गौरमेंट शुरू होणियां हो ना जी एक ब्राइब आ। बिल्कुल ये फेलियर है गौरमेंटां दी। ਤੁਸੀਂ ਲੋਕਾਂ ਜੋਬਾਂ ਦਿਓ ਤੁਸੀਂ ਜੋ ਪੰਜ ਕਿਲੋ ਕੀ ਹੋਊਗਾ ਬਈ ਕੀ ਪੰਜ ਕਿਲੋ ਕੀ ਬਣੂਗਾ। ਬਿਲਕੁਲ ਤੁਸੀਂ ਲੋਕਾਂ ਨੂੰ ਜੋਬਾਂ ਦਿਓ ਕਿਸੇ ਵੀ ਲੋਕਾਂ ਨੂੰ ਬਰਾਈਬ ਕਰਕੇ ਲੋਕਾਂ ਨੂੰ ਲੇਜ਼ੀ ਬਣਾ ਰਹੇ ਆ ਲੋਕਾਂ ਨੂੰ ਨਿਕੰਮੇ ਬਣਾ ਰਹੇ ਆ ਜੀ ਸਮਝੇਗਾ। ਸੋ ਇਸ ਲਈ ਜੋ ਕੁਛ ਇਸ ਵੇਲੇ ਹੈਗਾ ਜੋ ਇਸ ਵੇਲੇ ਮੋਰਚਾ ਉੱਥੇ ਚੱਲ ਰਿਹਾ ਚੰਡੀਗੜ੍ਹ ਮੋਰਚਾ ਚੱਲ ਰਿਹਾ ਦੂਜੇ ਪਾਸੇ ਮੋਰਚਾ ਚੱਲ ਰਿਹਾ ਔਰ ਮੋਰਚਾ ਇਹ ਜਿਹੜਾ ਇਹ ਬਹੁਤ ਜ਼ਿਆਦਾ ਵਧਣਾ ਔਰ ਵੱਧ ਰਿਹਾ। ਬਿਲਕੁਲ ਔਰ ਹਰਿਆਣਾ ਵੀ ਉੱਠ ਕੇ ਇਹ ਸਾਰੇ ਔਰ ਇਹ ਇਹ ਬਹੁਤ ਵੱਡਾ ਉਹ ਜਿੱਦਾਂ ਪਹਿਲਾਂ ਮੋਰਚਾ ਸੀ ਉਹੀ ਕੁਛ ਹੋਣਾ ਹੈਗਾ ਇਹ। ਬਿਲਕੁਲ ਜਦ ਅਸੀਂ ਗੱਲ ਕਰਦੇ ਹਾਂ ਕਿ ਤਮਾਮ ਪਾਰਟੀਆਂ ਤਮਾਮ ਧਿਰਾਂ ਆਪਣੇ ਵੱਲੋਂ ਕੋਸ਼ਿਸ਼ ਕਰਦੀਆਂ ਨੇ ਕਿ ਜਦ ਓਪੋਜੀਸ਼ਨ ਦੇ ਵਿੱਚ ਧਿਰਾਂ ਹੁੰਦੀਆਂ ਨੇ ਤਦ ਉਹ ਜਾ ਕੇ ਅਜਿਹੇ ਮੋਰਚਿਆਂ ਦਾ ਹਿੱਸਾ ਬਣਦੀਆਂ ਨੇ। ਬਿਲਕੁਲ ਓਪੋਜੀਸ਼ਨ 'ਚ ਬੈਠੀਆਂ ਹੁੰਦੀਆਂ ਨੇ ਅਤੇ ਉਹ ਜਾ ਕੇ ਇਸ ਮੋਰਚੇ ਦੀ ਸਮਰਥਨਾ ਕਰਦੇ ਨੇ ਸਮਰਥਨ ਕਰਦੀਆਂ ਨੇ। ਅਸੀਂ ਲੇਕਿਨ ਪਿਛਲੀਆਂ ਸਰਕਾਰਾਂ ਦੀ ਜੇਕਰ ਗੱਲ ਕਰਦੇ ਹਾਂ ਚੌਹਾਨ ਸਾਹਿਬ ਕਾਂਗਰਸ ਦੀ ਪਾਰਟੀ ਜੇਕਰ ਰਹੀ ਤਾਂ ਬਰਗਾੜੀ ਮੋਰਚੇ 'ਚ ਆਪਣੇ ਉਹ ਆਗੂ ਭੇਜਦੇ ਰਹੇ ਉਸ ਤੋਂ ਪਹਿਲਾਂ ਅਕਾਲੀ ਦਲ ਵਾਲੇ ਵੀ ਰਹੇ ਤਾਂ ਉਹਨਾਂ ਨੇ ਵੀ ਵੱਖ ਵੱਖ ਤਰੀਕੇ ਦੇ ਮੋਰਚਿਆਂ ਦੇ ਵਿੱਚ ਆਪਣੀ ਜੋ ਸਰਕਾਰ ਹੁੰਦਿਆਂ ਹੋਇਆਂ ਵੀ ਪ੍ਰਦਰਸ਼ਨਕਾਰੀਆਂ ਦੇ ਨਾਲ ਬੂਹੇ ਖੁੱਲ੍ਹੇ ਰੱਖੇ। ਗੱਲ ਸੁਣੋ ਜਿੰਨੇ ਵੀ ਮੋਰਚੇ ਲੱਗੇ ਆ ਪਹਿਲੇ ਜੋ ਕੁਛ ਆਹ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਕਰਾਈ ਆ ਨਾ ਉਹਨੇ ਇਹ ਕੰਮ ਨਹੀਂ ਕੀਤਾ ਉਹਨਾਂ ਦੀ ਸਿਮਥੀ ਰਹੀ ਆ ਜੀ ਉਹਨਾਂ ਦੀ। ਅੱਜ ਜਦੋਂ ਮੋਰਚਾ ਪਹਿਲਾਂ ਲੱਗਾ ਉਦੋਂ ਜੋ ਸਰਕਾਰ ਦਾ ਪੰਜਾਬ ਸਰਕਾਰ ਦਾ ਰਵੱਈਆ ਸੀਗਾ ਬਹੁਤ ਚੜ੍ਹਦੀ ਕਲਾ ਵਾਲਾ ਰਵੱਈਆ ਸੀਗਾ। ਬਿਲਕੁਲ ਔਰ ਕੋਈ ਬਿਲਕੁਲ ਨਹੀਂ ਹੈ ਕਿਸੇ ਨੇ ਕੋਈ ਜਾ ਕਿਸੇ ਨੂੰ ਟੈਰੀਫਾਈ ਨਹੀਂ ਕੀਤਾ ਕਿਸੇ ਘਰ ਦੇ ਉੱਤੇ ਜਾ ਕੇ ਕੋਈ ਨਹੀਂ ਕੀਤਾ। ਇਹ ਸਰਕਾਰ ਜਿਹੜੀ ਅੱਜ ਹੈਗੀ ਆ ਇਹ ਸਰਕਾਰ ਤਾਂ ਤੁਹਾਡਾ ਸ਼ਿਕਾਰ ਖੇਡਣ ਲੱਗ ਪਈ ਇਸ ਵੇਲੇ ਪੰਜਾਬ ਦੇ ਵਿੱਚ ਕਿਉਂਕਿ ਜੋ ਸੈਂਟਰ ਦੀ ਇੰਸਟਰਕਸ਼ਨ ਉਹਨਾਂ ਨੂੰ ਆ ਰਹੀ ਆ ਜੀ ਆਪਣੀ ਚਮੜੀ ਬਚਾਉਣ ਲਈ ਆਪਣੀ ਸਰਕਾਰ ਦੇ 5 ਸਾਲ ਕੱਢਣ ਲਈ ਉਹ ਜੋ ਉਹਨਾਂ ਦੇ ਇਸ਼ਾਰਿਆਂ 'ਤੇ ਜੋ ਕਹਿੰਦੇ ਹੈਗੇ ਆ ਜੋ ਉੱਥੋਂ ਹੁਕਮ ਦਾ ਉਹ ਕਰ ਰਹੇ ਆ ਜੀ ਉਹ 92 ਜਿਹੜੇ ਆ ਮਿੱਟੀ ਦੇ ਮਾਧੋ ਆ ਕੋਈ ਉਹਨਾਂ ਦੇ ਪੱਲੇ ਕੁਝ ਨਹੀਂ ਹੈਗਾ ਉਹਨਾਂ ਦੇ ਪੱਲੇ ਕੁਝ ਨਹੀਂ ਹੈਗਾ ਜੀ ਜੋ ਉੱਥੋਂ ਹੁਕਮ ਆਉਂਦਾ ਉਹ ਹੋ ਰਿਹਾ ਹੈਗਾ ਜੀ ਔਰ ਇਦੋਂ ਵਰਸਟ ਹੋਣਾ ਹੈਗਾ ਇਦੋਂ ਚੰਗਾ ਹੋਣ ਦੀ ਉੱਥੇ ਸੰਭਾਵਨਾ ਨਹੀਂ ਹੈਗੀ। ਅਸੀਂ ਇੱਥੇ ਸੰਗਤ ਨੂੰ ਦੱਸਣਾ ਚਾਹਾਂਗੇ ਕਿ ਜੀ ਬੀਤੇ ਦਿਨਾਂ ਦੇ ਵਿੱਚ UK ਤੋਂ ਵੀ ਸਿੱਖ ਸੰਗਤ ਨੇ ਆਪਣੇ ਵੱਲੋਂ ਪੁਰਜ਼ੋਰ ਆਪਣੀ ਆਵਾਜ਼ ਬੁਲੰਦ ਕੀਤੀ। ਅਸੀਂ ਇੱਥੇ ਹਵਾਲਾ ਦੇਣਾ ਚਾਹਾਂਗੇ GNG ਗੁਰਦੁਆਰਾ ਸਾਹਿਬ ਸਮੈਦਿਕ ਤੋਂ ਵੀ ਇੱਕ ਆਵਾਜ਼ ਬੁਲੰਦ ਹੋਈ। ਪ੍ਰਧਾਨ ਸਾਹਿਬ ਨੇ ਮੁੱਖ ਸੇਵਾਦਾਰ ਨੇ ਆਪਣੇ ਵੱਲੋਂ ਬੇਨਤੀਆਂ ਕੀਤੀਆਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਾ ਨੂੰ ਅਤੇ ਮੁਜ਼ਾਹਰੇ ਦੇ ਵਿੱਚ ਪਹੁੰਚ ਰਹੀਆਂ ਸਿੱਖ ਸੰਗਤਾਂ ਨੂੰ। ਇਸ ਤੋਂ ਇਲਾਵਾ ਸਿੱਖ ਫੈਡਰੇਸ਼ਨ UK ਦੇ ਵੱਲੋਂ ਵੀ ਆਪਣੀ ਬੇਨਤੀ ਕੁਛ ਕੀਤੀ ਗਈ ਆ। ਅਸੀਂ ਤੁਹਾਨੂੰ ਨਾਲ ਦੀ ਨਾਲ ਕਿਪਸ ਵੀ ਦਿਖਾਉਣੀਆਂ ਚਾਹਾਂਗੇ। ਮੇਰੀ ਟੀਮ ਨੂੰ ਮੈਂ ਆਪਣੀ ਗੁਜ਼ਾਰਿਸ਼ ਕਰਾਂਗਾ ਬੇਨਤੀ ਕਰਾਂਗਾ ਕਿ ਜੇਕਰ ਸਾਡੇ ਕੋਲ ਦਿਖਾਉਣ ਵਾਲੀਆਂ ਕਲਿਪਸ ਵੀਡੀਓ ਕਲਿਪਸ ਰੈਡੀ ਹੋਣ ਤਾਂ ਅਸੀਂ ਸਾਨੂੰ ਜ਼ਰੂਰ ਦੱਸ ਦਿੱਤਾ ਹੈ। ਜੀ ਹਾਂ ਬਿਲਕੁਲ ਸਾਡੇ ਕੋਲ ਜੋ ਇਸ ਵੇਲੇ ਸਿੱਖ ਫੈਡਰੇਸ਼ਨ UK ਦੇ ਆਗੂਆਂ ਨੇ ਆਪਣੇ ਕੀ ਕੁਛ ਵਿਚਾਰ ਸਾਂਝੇ ਕੀਤੇ ਨੇ ਮੌਜੂਦਾ ਸਮੇਂ ਦੇ ਵਿੱਚ ਅਸੀਂ ਇਹ ਤੁਹਾਨੂੰ ਸੁਣਾਉਣਾ ਚਾਹਾਂਗੇ ਤਾਂ ਬੇਨਤੀ ਕਰਾਂਗੇ ਕਿ ਦਰਸ਼ਕ ਜੇਕਰ ਆਪਣੇ ਵਿਚਾਰ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਂਝੇ ਕਰਨਾ ਚਾਹੁਣ ਤਾਂ ਜ਼ਰੂਰ ਤੁਸੀਂ ਫੋਨ ਕਾਲ ਕਰਕੇ ਸਾਡੇ ਨਾਲ ਰਾਬਤਾ ਕਾਇਮ ਕਰੋ। ਸਾਡੇ ਕੋਲ ਵੀਡੀਓ ਕਲਿੱਪ ਮੌਜੂਦ ਹੈ ਜੀ, ਆਓ ਸੁਣਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਖਾਲਸਾ ਜੀ, ਜਿਵੇਂ ਕਿ ਆਪ ਨੂੰ ਪਤਾ ਹੈ ਕਿ ਪਿਛਲੇ 1 ਸਾਲ ਤੋਂ ਭਾਈ ਅਮਰਪਾਲ ਸਿੰਘ ਜੀ ਅਤੇ ਉਹਨਾਂ ਦੇ ਸਾਥੀ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹਨ, ਪਿਛਲੇ ਕੁਛ ਸਮੇਂ ਤੋਂ ਉੱਥੇ ਉਹਨਾਂ ਨਾਲ ਕਾਫੀਆਂ ਬਦਸਲੂਕੀਆਂ ਅਤੇ ਵਧੀਕੀਆਂ ਹੋ ਰਹੀਆਂ ਸਨ, ਜਿਹਨਾਂ ਕਰਕੇ ਸਿੰਘ ਜਿਹੜੇ ਆ ਉਹ ਭੁੱਖ ਹੜਤਾਲ 'ਤੇ ਬੈਠੇ ਆ ਅਤੇ ਕੁਛ ਸਿੰਘ ਜਿਹਨਾਂ ਦਾ ਬੜਾ ਪਤਾ ਲੱਗਿਆ ਕਿ ਸਿਹਤ ਬੀਮਾ ਦੀ ਖਰਾਬ ਆ ਅਤੇ ਹੋਸਪਿਟਲ ਉਹਨਾਂ ਨੂੰ ਜਿਹੜਾ ਉਹ ਦਾਖਲ ਕਰਾਇਆ ਗਿਆ ਅਤੇ ਇਸ ਦੇ ਨਾਲ ਹੀ ਉਹਨਾਂ ਦੇ ਪਰਿਵਾਰ ਵੀ ਜੋ ਹਨ ਉਹ ਦਰਬਾਰ ਸਾਹਿਬ ਭੁੱਖ ਹੜਤਾਲ 'ਤੇ ਬੈਠੇ ਹਨ, ਮਾਵਾਂ ਬੈਠੀਆਂ ਹਨ। ਉਹਨਾਂ ਦੇ ਸੰਬੰਧ ਦੇ ਵਿੱਚ ਉਹਨਾਂ ਦੇ ਪਿੱਛੇ ਆਪਣੀ ਪੂਰੀ ਜੋ ਹੈ ਸਪੋਰਟ ਸਾਬਤ ਕਰਨ ਲਈ ਕੱਲ੍ਹ ਨੂੰ ਇੱਕ ਬਹੁਤ ਵੱਡਾ ਇਕੱਠ ਭਾਵ 17 ਮਾਰਚ ਨੂੰ ਦਰਬਾਰ ਸਾਹਿਬ ਅੰਮ੍ਰਿਤਸਰ ਰੱਖਿਆ ਹੈ।
उस संबंध में पता लगा है कि हुण भी पुलिस जो है घर घर जाके जिहड़े सरकार नौजवान हैं उन्होंने किसी ना किसी तरह प्रेशर कर रहे हैं ताकि उत्थे ना पहुंचन। सो साडी इत्थों विदेशों विचों असीं लैण दीआं संगतां दे विहार ते बेनती कर रहे हैं कि आप संगतां नूं अजिहे मौकिआं दे उत्ते वध तों वध सहयोग देना चाहीदा, क्योंकि आपां इह नहीं सोचणा अज्ज जो सिपाही अमृतपाल सिंह नाल होई है उहदा गुनाह की आ कि उह बेचारा नौजवानों नू नशे छुड़ा के गुरु लड़ ला रहा सी। इह तों वध उहदा कोई कसूर नहीं ते सरकार नूं इह चीज़ पाउंदी नहीं। सो हथ बन के साडी बेनती है विदेशी सिखां वल्लों कि वध तों वध बहीरा कत के हर सिख का फर्ज बनता जिदे जिदे तक सुनेहा जाता कि बढ़ चढ़ के उत्थे पहुंचो तो उन्होंने सिंगा नूं प्रहार भी करवाना तो उन्होंने जो तब्दीली आ जी हैगी पंजाब करवानी आ उदों तक निरंतर आपां उन्हां दे नाल परिवार दे नाल लड़ के साथ देना ये अपना सारिआं दा फर्ज बनता। सो यह बेनती प्रवान करनी जी। वाहिगुरु जी का खालसा वाहिगुरु जी की फतेह। चौहान साहब तुसीं सुणिआ किस तरीके दे नाल सिख फैडरेशन ने अपने विचार सामने रखे ने। साडे कोल इक होर कॉल रेडी ने फोन लाइन दे उत्ते सुणदे होणा ते की कुछ विचार ने। हैलो वाहिगुरु जी का खालसा वाहिगुरु जी की फतेह जी साडी आवाज तुहाडे तक आ रही है जी। मैं लगता कॉल डिसकनैक्ट हो गई है। मैं टीम में जरूर बेनती करांगा कि जिवें कॉल नैक्सट लग जाए तो सानू जरूर इतने जानकारी दे दी जाए ताकि बाहर कॉल सगों का बहुत इंपैक्ट पै रहा है। हाँ जी हाँ जी हैलो हैलो हाँ जी तुहाडी आवाज आ रही है जी। तुसीं स्टूडियो दे विच इस वेले लाइव जुड़ चुके हो प्रोग्राम च की विचार सांझे करना चाहोगे? सत श्री अकाल जी महाराज। सत श्री अकाल जी। हाँ दसो जेडे चौहान साहब कह रहे हैं ना भी बादल ने नहीं किया बादल ने 15 सिख मरवाए ते बादल दे पोलना बनन दूजिया पार्टियां निंदण भगवंत मान तां होणा है 2 साल होए ये बादल ने पंजाब कुत्तिया ते लुट्टिया ते जिने जेड़ा 2 साल च आया तुहानू नहीं लगदा उहने 20 साल दी कसर पूरी करती पिछलियां दी? जेड़ा 2 साल तो बैठा है उहने जो कीती मैं उहनूं सही नहीं ठहरदा उह वी गलत आ मोर्चा लगा जो अज दी सरकार कर रही है क्वाइट होके बैठा सीगा कोई ये नहीं किया लैवे जिस तरह पुलिस इतने घर जिसे अमृतपाल के घर पुलिस गई हैगी उत्थे महन गया पीरी सारा उत्थे घेरा पा के बैठी सी उसकी मां के मूहरे खड़ी सी और उत्थे इदां नहीं चुप के बैठा सीगा। मतलब बादल नूं असीं चंगा नहीं कह रहे बादल ने बड़ा जुर्म किया हैगा बादल दे जुर्म तो हमेशा नंगा करते रहे असीं मतलब गल सिद्ध एग्जाम्पल दित्ती पर यह जिहड़े कह के आए हैं भी असीं आम आदमी पार्टी सी बिल्कुल असीं आम आदमी पार्टी हैगे हाँ ਉਹ ਤਾਂ ਰੱਜੇ ਪੁੱਜੇ ਸੀ ਮੈਂ ਤਾਂ ਕਹਿੰਦਾ ਉਹ ਰੱਜ ਕੇ ਗਏ ਆ ਬਿਲਕੁਲ ਅਸੀਂ ਤਾਂ ਕਿਹਾ ਰੱਜ ਕੇ ਗਏ ਆ ਉਹ ਕੋਈ ਲੱਖਾ ਨਹੀਂ ਹੈਗਾ ਨੇੜਲੇ ਸੀਗੇ ਇਹ ਇਹ ਮੇਰਾ ਮਤਲਬ ਕਹਿਣ ਦਾ ਵੀ ਜਾਣੀ ਮੈਨੂੰ ਅਸੀਂ ਬਾਦਲ ਨੂੰ ਤਾਂ ਜਿੱਦਣ ਦਾ ਬਾਦਲ ਆਇਆ ਜਿੱਦਣ ਦੀ ਅਸੀਂ ਸੁਰਤ ਸਾਹਮਣੀ ਮੈਂ ਤਾਂ ਬਾਦਲ ਉਸਦੇ ਤੇ ਮੁੜੇ ਪੜਦਾ ਬਾਦਲ ਨੂੰ ਤਾਂ ਮੇਰੀ ਜ਼ਬਾਨ ਚੋਂ ਕਦੇ ਅਸੀਂ ਨਿਕਲੀ ਮੈਂ ਸਿਰਫ ਇਹ ਐਗਜ਼ਾਮਪਲ ਸੁਣ ਧਿਆਨ ਨਾਲ ਜਿਹੜੇ ਸਰੋਤੇ ਆ ਧਿਆਨ ਨਾਲ ਸੁਣਨ ਪਹਿਲਾਂ ਗੱਲ ਕੀ ਹੈਗੀ ਆ ਜੀ ਸਿਰਫ ਗੱਲ ਕੀਤੀ ਗਈ ਸੀ ਵੀ ਜਿਹੜਾ ਮੋਰਚਾ ਸੀਗਾ ਉਸ ਵੇਲੇ ਅੱਜ ਉਹਨੂੰ ਕੰਪੈਰੀਜ਼ਨ ਕੀਤਾ ਜੀ ਵੀ ਅੱਜ ਜਿਹੜਾ ਮੋਰਚਾ ਲੱਗਾ ਆ ਇਹਦੇ ਵਿੱਚ ਇਹ ਸਰਕਾਰ ਕੀ ਕਰ ਰਹੀ ਆ ਸੁਣ ਲਿਆ ਜੀ ਤੁਸੀਂ ਉਸ ਵੇਲੇ ਕੀ ਹੋ ਰਿਹਾ ਸੀਗਾ ਸਿਰਫ ਇਹ ਗੱਲ ਸੀ ਰਾਈਟ ਸੋ ਇਹ ਲੋਕ ਸਾਨੂੰ ਬਾਦਲ ਸਾਡਾ ਬਾਦਲ ਬਾਦਲ ਨੂੰ ਤਾਂ ਥੋੜੀ ਤਸੱਲੀ ਦੇ ਨਾਲ ਉਹਨਾਂ ਨੂੰ ਜਾਣਕਾਰੀ ਮਿਲ ਗਈ ਹੋਏਗੀ ਅਗਲੇ ਕਾਲਰ ਆ ਚੁੱਕੇ ਨੇ ਜੀ। ਹੈਲੋ ਹੈਲੋ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਕੀ ਹਾਲ ਚਾਲ ਜੀ? ਠੀਕ ਠਾਕ ਆ ਜੀ। ਹਾਂਜੀ ਕੀ ਵਿਚਾਰ ਨੇ ਜੀ ਤੁਹਾਡੇ? ਹੈਲੋ ਜੀ ਹਾਂਜੀ ਕੀ ਵਿਚਾਰ ਨੇ ਜੀ ਤੁਹਾਡੇ? ਮੇਰੇ ਵਿਚਾਰ ਤਾਂ ਇਹ ਆ ਵੀ ਮੈਂ ਸਮਝਦਾ ਵੀ ਸਾਡੀ ਪੰਜਾਬ ਦੀ ਪੁਲਿਸ ਦੀ ਬਿਲਕੁਲ ਹੀ ਜ਼ਮੀਨ ਵਰ ਚੁੱਕੀ ਆ ਉਹਨੇ ਜ਼ਮੀਨ ਹੀ ਨਹੀਂ ਹੈ ਜੀ ਸਾਡੇ ਮੁੰਡੇ ਵੀ ਭਰਤੀ ਹੋਏ ਆ ਤੇ ਬਾਕੀ ਜੋ ਸਰਕਾਰ ਕਰ ਰਹੀ ਉਹ ਤਾਂ ਪਤਾ ਹੀ ਆ ਉਹ ਤਾਂ ਉਹਨਾਂ ਨੇ ਸਭ ਕੁਛ ਬੰਦ ਕੀਤਾ ਹੀ ਆ ਜੋ ਹੈ ਠੱਪ ਕੀਤਾ ਹੀ ਆ। मैं टीम नूं बेनती करांगा थोड़ी ऑडियो असीं वधा दईए स्टूडियो दे विच ताकि जो गलबात हो रही है सानूं कॉलर दी आवाज होर थोड़ी क्लीयर आ जाए। हाँ जी हाँ जी प्लीज तुसीं कंटिन्यू रखो जी की गल कर रहे हो तुसीं? मैं इही गल कहणी चाहुंदा आ कि जिहड़ी गवर्नमेंट जो कर रही बुरा ओह करे नहीं आ
ਸਾਡੀ ਪੁਲਿਸ ਵਾਲਿਆਂ ਦੀ ਵੀ ਜ਼ਮੀਨ ਭਰੀ ਹੈ, ਕੋਈ ਇੱਕ ਵੀ ਜ਼ਮੀਨ ਵਾਲਾ ਵਿੱਚ ਹੈ ਨਹੀਂ। ਉਹ ਕੀ ਕਰਨ ਜੀ, ਉਹਨਾਂ ਨੇ ਵੀ ਤਾਂ ਤਨਖਾਹਾਂ ਆਉਣਾ ਸਰਕਾਰਾਂ ਤੋਂ ਹੀ ਚੁੱਕਣੀਆਂ ਨੇ। ਜ਼ਮੀਨ ਵਾਲੇ, ਮੈਂ ਇੱਕ ਬਜ਼ੁਰਗ ਬੰਦਾ ਆ, ਮੈਂ ਹੁਣ ਉਸ ਥਾਂ ਤੇ ਆਪਣੇ ਆਪ ਰੱਖ ਨਹੀਂ ਸਕਦਾ, 75 ਸਾਲ ਦੀ ਮੇਰੀ ਉਮਰ ਆ। ਜਿਹੜਾ ਬੰਦਾ ਜ਼ਮੀਨ ਵਾਲਾ ਹੁੰਦਾ ਉਹ ਫਿਰ ਜਦੋਂ ਉੱਪਰ ਉੱਠ ਖੜਦਾ, ਜੇ ਕਿਸੇ ਕੰਮ ਕਰਨਾ ਹੋਵੇ ਤਾਂ। ਬਿਲਕੁਲ, ਮੈਂ ਇੰਨੀ ਕਹਿਣਾ ਚਾਹੁੰਦਾ ਆ, ਮੈਂ ਕਿ ਉਹ ਆਵਾਜ਼ ਕਰਦਾ ਪਿਆ ਚੱਲ ਦੇ ਉੱਤੇ, ਤੇ ਫਿਰ ਕਈ ਵਾਰ ਦੇਖਦਾ ਵੀ ਸਾਡੇ ਪੁਲਿਸ ਵਾਲੇ ਦੀ ਕੀ ਜ਼ਮੀਨ ਹੈ, ਕੋਈ ਐਕਚੁਅਲੀ ਨੀ ਵਿੱਚ ਇੱਕ ਦੂਜੇ ਨੂੰ ਕਹਿੰਦਾ ਵੀ ਕੀ ਹੋ ਰਿਹਾ। ਜੀ, ਧੰਨਵਾਦ ਕਰਦੇ ਜੀ ਤੁਹਾਡਾ, ਤੁਸੀਂ ਜੁੜੇ ਅਕਾਲ ਚੈਨਲ ਦੇ ਨਾਲ, ਇਸੇ ਤਰੀਕੇ ਦੇ ਨਾਲ ਜੁੜੇ ਰਹੋ। ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਮਾਮ ਚੀਜ਼ਾਂ ਜਦ ਅਸੀਂ ਵੇਖਦੇ ਹਾਂ। ਹਾਂਜੀ ਪਲੀਜ਼। ਦੇਖੋ ਗੱਲ ਪਤਾ ਕੀ ਹੈਗੀ ਆ, ਵੀ ਜਿਹੜੀ ਹੁਣ ਪੁਲਿਸ ਆ ਨਾ, ਆ ਜਦੋਂ ਉੱਥੇ ਆ ਮੁੰਡੇ ਦੀ ਜਿਸ ਵੇਲੇ ਆਪਣਾ ਆਪਣੇ ਕਰਨ ਜਿਹੜਾ ਮੁੰਡਾ ਜਿਹਦੀ ਸ਼ਹੀਦੀ ਹੋਈ ਉੱਥੇ, ਉਹ ਉਸ ਮੋਰਚੇ ਦੇ ਉੱਤੇ ਜਿਹੜੀ ਹਰਿਆਣੇ ਦੀ ਪੁਲਿਸ ਸੀ ਜਾਂ ਦਿੱਲੀ ਸਾਈਡ ਦੀ ਪੁਲਿਸ ਸੀ, ਸਿੱਧੀਆਂ ਗੋਲੀਆਂ ਮਾਰ ਰਹੀ ਸੀ। ਬਿਲਕੁਲ। ਔਰ ਇਹ ਸਾਡੀ ਪੁਲਿਸ ਨੂੰ ਨਹੀਂ ਸ਼ਰਮ ਆਉਂਦੀ ਹੈਗੀ, ਉਹ ਪੁਲਿਸ ਜੇ ਗੋਲੀਆਂ ਮਾਰ ਸਕਦੀ ਸੀ, ਪੀਸਫੁਲੀ ਬੰਦੇ ਖੜ੍ਹੇ ਨਿਹੱਥੇ ਖੜ੍ਹੇ ਆ ਜੀ, ਇਹਨਾਂ ਨੂੰ ਕੋਈ ਸ਼ਰਮ ਤਾਂ ਆਉਣੀ ਚਾਹੀਦੀ ਆ ਵੀ ਘੱਟ ਤੋਂ ਘੱਟ ਵੀ ਜਾਣੀ ਦੀ, ਜਾਂ ਤਾਂ ਫਿਰ ਸਿੱਧੀ ਪੁਲਿਸ ਕਹੇ ਵੀ ਲੋਕ ਬਈ ਵੀ ਇਹ ਜਿਹੜੇ ਸਾਡੇ ਸਾਰੇ ਐਲਾਨ ਕਰਕੇ ਵੀ ਤੁਸੀਂ ਗਲਤ ਆ, ਸਿੱਧੀ ਗੱਲ ਹੈ, ਜਾਂ ਇਹ ਕਹੋ ਸਾਡੀ ਪੁਲਿਸ ਜਿਹੜੀ ਹੈਗੀ ਆ ਟੈਰੀਫਾਈ ਕਰ ਰਹੀ ਹੈਗੀ ਆ। ਔਰ ਇਹ ਮੈਂ ਮੰਨਦਾ ਵੀ ਇਹ 'ਚ ਕੋਈ ਸ਼ੱਕ ਨਹੀਂ, ਆਪਣੀ ਉਹਨਾਂ ਦੀ ਉਹਨਾਂ ਦੀ ਡਿਊਟੀ ਹੈਗੀ ਆ, ਉਹਨਾਂ ਨੂੰ ਜੋ ਆਰਡਰ ਦਾ ਉਹ ਕਰਨਾ ਕਰ ਰਹੇ ਹੈਗੇ ਆ, ਪਰ ਉਹ ਜਿਹੜੇ ਸਾਡੇ ਜਿਹੜੇ ਪੁਲਿਸ ਦੇ ਸਾਡੇ ਪੰਜਾਬ ਦੇ ਹੈੱਡ ਆ, ਹਾਂਜੀ, ਉਹ ਦੱਸਣ ਜਿਹੜੀ ਉੱਧਰਲੀ ਪੁਲਿਸ ਸੀਗੀ, ਉਹਨਾਂ ਨੂੰ ਕਦੇ ਆਰਡਰ ਸੀ ਵੀ ਸਿੱਧੀਆਂ ਗੋਲੀਆਂ ਮਾਰੋ ਇਹ ਕਦੇ, ਕਿਉਂ ਉੱਥੇ ਤਾਂ ਹੁੰਦਾ ਤਾਂ ਵੱਧ ਤੋਂ ਵੱਧ ਹੁੰਦਾ ਵੀ ਰਬੜ ਬੁਲਟ ਹੁੰਦੇ ਆ, ਉੱਥੇ ਲਾਈਵ ਅਮਨੀਸ਼ਨ ਯੂਜ਼ ਕੀਤਾ ਗਿਆ ਜੀ, ਕੀ ਨਹੀਂ ਹੋਇਆ ਉੱਥੇ। ਔਰ ਇਹਦਾ ਮਤਲਬ ਇਹ ਹੈਗਾ ਵੀ ਸਿੱਖਾਂ ਨੂੰ ਸਿੱਖਾਂ ਤੋਂ ਮਰਾਉਣਾ, ਸਿੱਖਾਂ ਨੂੰ ਸਿੱਖੇ ਹੀ ਮਾਰ ਰਹੇ ਆ, ਸਮਝ ਗਏ ਤੁਸੀਂ? ਬਿਲਕੁਲ। ਅਤੇ ਹੁਣ ਜਿਹੜੇ ਹੁਣ ਮੇਰਾ ਕਹਿੰਦਾ ਜਿੱਦਾਂ ਹੁਣ ਪਹਿਲਾਂ ਭਾਈ ਬੰਦ ਨੇ ਪਹਿਲਾਂ ਬਾਦਲਕੋਟ ਦਾ ਰਿਹਾ, ਬਿਲਕੁਲ, 15 ਸਾਲ ਅਤੇ ਕੈਪਟਨ ਸੀਗਾ, ਅਤੇ ਮੇਰਾ ਮਤਲਬ ਕਹਿੰਦਾ ਜਦੇ ਵੀ ਕੋਈ ਮੇਰਾ ਮਤਲਬ ਕਹਿੰਦਾ ਵੀ ਜਾਣੀ ਇਹ ਹੁਣ ਜਿਹੜਾ ਆ ਨਵਾਂ ਉੱਠਿਆ ਜੀ, ਨਵੇਂ ਨੇ ਤਾਂ ਲਾਹਾ ਲਿਆ, ਲਾਹਾ ਉਹਨਾਂ ਦਾ ਲਿਆ, ਉਹਨਾਂ ਦੀ ਇਗਜ਼ਾਮਪਲਾਂ ਦੇ ਕੇ ਲਾਹਾ ਲਿਆ ਵੀ ਅਸੀਂ ਹੈਗੇ ਆਮ ਆਦਮੀ, ਅਸੀਂ ਤੁਹਾਨੂੰ ਆਹ ਦੇਵਾਂਗੇ, ਅਸੀਂ ਆਹ ਦੇਵਾਂਗੇ, ਅਸੀਂ ਆਹ ਦੇਵਾਂਗੇ, ਅਸੀਂ ਤੁਹਾਨੂੰ ਉਹ ਵੀ ਦੇਵਾਂਗੇ ਜੋ ਪਿਛਲੇ ਵਾਲੇ ਦਿੰਦੇ। ਮੈਂ ਕਹਿੰਦਾ ਜਾਣੀ ਇਹਨਾਂ ਨੇ ਉਹ ਝੂਠ ਬੋਲਿਆ ਜੀ, ਲੋਕੀ ਵਿਚਾਰੇ ਬਿਲਕੁਲ ਅੱਕ ਚੁੱਕੇ ਨੇ। ਚੌਹਾਨ ਸਾਹਿਬ ਅਗਲੇ ਕਾਲਰ ਨਾਲ ਜੁੜ ਚੁੱਕੇ ਨੇ। ਹੈਲੋ, ਹੈਲੋ ਵੀਰ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਬੀਬੀ ਜੀ, ਕੌਣ ਤੇ ਕਿੱਥੋਂ ਗੱਲ ਕਰ ਰਹੇ ਜੀ? ਆਪਣੇ ਆਪਣੇ ਵਿਚਾਰ ਹੁੰਦੇ ਆ, ਮੇਰਾ ਵਿਚਾਰ ਇਹ ਆ ਕਿ ਜਦੋਂ ਆਪਾਂ ਇਹ ਸਾਰਾ ਕੁਝ ਹੋਣ ਲੱਗ ਜਾਂਦਾ ਫਿਰ ਅਸੀਂ ਇੱਕਦਮ ਸਾਰੇ ਰੌਲਾ ਪਾਉਂਦੇ ਆ ਨਾ। ਜਦੋਂ ਉਹ ਅੰਦਰ ਗਏ ਸੀਗੇ, ਸਿੰਘ ਆਪਣੇ ਫੜੇ ਸੀਗੇ, ਉਹਨਾਂ ਨੇ ਭੇਜੇ ਸੀ ਉੱਥੇ ਆਪਣੇ ਅੰਮ੍ਰਿਤਪਾਲ ਸਿੰਘ, ਉਦੋਂ ਕਿਉਂ ਨੀ ਸਾਰਿਆਂ ਨੇ ਇੰਨਾ ਕੰਮ ਚੱਕਿਆ, ਰੌਲਾ ਪਾਇਆ ਹਨਾ? ਇਹ ਮਤਲਬ ਪਤਾ ਕੀ ਗੱਲ ਹੈ, ਇੰਡੀਆ 'ਚ ਮੈਂ 4 ਮਹੀਨੇ ਰਹਿ ਕੇ ਆਈ ਹਾਂ, ਉੱਥੇ ਇਹ ਹੁੰਦਾ ਇੱਕ ਗੱਲ ਨੂੰ ਆਪਾਂ ਸਿਰੇ ਨਹੀਂ ਚਾੜਦੇ, ਜਿੱਦਾਂ ਉਹ ਕੌਂਕੇ ਸਾਹਿਬ ਦਾ ਆਇਆ ਸੀਗਾ ਹਨਾ, ਉਹਨੂੰ ਵਿੱਚ ਛੱਡ ਦਿੰਦੇ ਆ, ਮੁੜ ਕੇ ਪੁਲਿਸ ਹੋਰ ਕਿਸੇ ਨੂੰ ਚੱਕ ਲੈਂਦੀ ਆ, ਉਹਨੂੰ ਆਪਾਂ ਇੱਕ ਚੀਜ਼ ਨੂੰ ਸਿਰੇ ਨਹੀਂ ਚਾੜਦੇ, ਕਰਕੇ ਉੱਥੇ ਇਹ ਰੋਜ਼ ਦਾ ਉਹਨਾਂ ਨੇ ਇਹ ਖੇਲ ਬਣਾ ਲਈ ਹੈ ਨਾ। ਅਸੀਂ ਸਾਡੀਆਂ ਵੀ ਕੁਛ ਬਾਹਰਲਿਆਂ ਦੀਆਂ ਗਲਤੀਆਂ, ਕਿਉਂਕਿ ਅਸੀਂ ਵੀ ਮਸਾਲਾ ਲੈ ਕੇ ਜਾਂਦੇ ਸੀਗੇ, ਆਮ ਪਾਰਟੀ ਬਣਾਉਣੀ ਹਨਾ। ਸਾਰੀਆਂ ਗੌਰਮੈਂਟਾਂ ਆਉਂਦੀਆਂ ਆ, ਪਰ ਜਿੱਦਾਂ ਬਾਦਲ ਸਾਹਿਬ ਨੂੰ ਲੋਕੀ ਬਹੁਤ ਮਾੜਾ ਕਹਿੰਦੇ ਆ, ਪਰ ਉਦੋਂ ਇੱਦਾਂ ਦੀਆਂ ਚੀਜ਼ਾਂ ਨਹੀਂ ਸੀ। ਹੁਣ ਕਿੰਨੇ ਰੋਜ਼ ਦੀ ਰੋਜ਼ ਜਵਾਨ ਮਾਵਾਂ ਦੇ ਪੁੱਤ ਉਹ ਗੈਂਗਸਟਰ ਬਣਾ ਬਣਾ ਕੇ ਗੋਲੀਆਂ ਨਾਲ ਹਲਾਲ ਕਰੀ ਜਾਂਦੇ ਆ, ਸਹੀ ਆ ਨਾ, ਮਾਰੀ ਜਾਂਦੇ ਆ। ਦੂਸਰੀ ਚੀਜ਼ ਵੀਰ ਜੀ ਇਹ ਆ ਕਿ ਅਸੀਂ ਵੀ ਬਾਹਰ ਬੈਠੇ, ਆਪਾਂ ਇਹਨਾਂ ਦੇ ਮੋਹਰੇ, ਪਤਾ ਕੀ ਹੈ ਇਹਨਾਂ ਦੇ ਮੋਹਰੇ, ਉਹ ਗੱਲ ਆ ਦਾਤੀ ਦੇ ਇੱਕ ਪਾਸੇ ਬੰਦੇ, ਜਿੱਧਰ ਨੂੰ ਗੱਲ ਹੁੰਦੀ ਉੱਧਰ ਨੂੰ ਹੋ ਜਾਂਦੀ। ਦੂਸਰੀ ਚੀਜ਼ ਇਹ ਆ ਕਿ ਜਦੋਂ ਕੋਈ ਇੱਦਾਂ ਦਾ ਮਸਲਾ ਹੁੰਦਾ, ਇੱਕ ਚੀਜ਼ ਨੂੰ ਸਿਰੇ ਨਹੀਂ ਚਾੜਦੇ ਕਰਕੇ ਇਹ ਗੌਰਮੈਂਟਾਂ ਉਹਦਾ ਫਾਇਦਾ ਉਠਾਉਂਦੀਆਂ। ਤੀਸਰੀ ਚੀਜ਼ ਇਹ ਆ ਕਿ ਜਿਹੜੇ ਸਾਡੇ ਏਡੇ ਏਡੇ ਗੁਰਦੁਆਰੇ ਆ, ਆਪਾਂ ਉੱਥੇ ਕਰੋੜਾਂ ਦੇ ਹਿਸਾਬ ਨਾਲ ਪੈਸਾ ਚੜਾਉਂਦੇ ਹਾਂ ਨਾ, ਰੋਣ ਆਉਂਦਾ ਇਹ ਚੀਜ਼ਾਂ ਦੇਖ ਕੇ। ਕਿਉਂ ਨੀ ਉਹ ਸਾਡੇ ਜਥੇਦਾਰ ਕੁਛ ਵੀ ਕਰਦੇ? ਉਹ ਮਾੜਾ ਜਿਹਾ ਬਿਆਨ ਦੇ ਕੇ ਉਹਨਾਂ ਨੂੰ ਇਹ ਫਿਕਰ ਆ ਕਿ ਮੋਦੀ ਸਾਹਿਬ ਸਾਡੇ ਗੁਰਦੁਆਰੇ ਨਾ ਖੋਲਵੇ, ਸਹੀ ਆ ਨਾ। ਇਹਨਾਂ ਨੂੰ ਇਹ ਬੈਠ ਕੇ ਵਿਚਾਰ ਕਰਨਾ ਚਾਹੀਦਾ, ਠੀਕ ਹੈ ਆਪਾਂ ਵੀ ਇੱਥੇ ਬਹੁਤ ਸਾਰਾ ਆਪਾਂ ਸਟ੍ਰੈਸ ਲੈਂਦੇ ਹਾਂ, ਇਹਨਾਂ ਨੂੰ ਸੋਚਦੇ ਹਾਂ ਨਾ। ਦੇਖੋ ਹੁਣ ਉਹ ਭਾਈ ਸਾਹਿਬ ਖੂਨ ਦੀਆਂ ਉਲਟੀਆਂ ਕਰਦੇ ਆ, ਕੁਛ ਵੀ ਹੋ ਸਕਦਾ ਨਾ। ਉਹਨਾਂ ਦੀ ਮਾਤਾ ਪਿਤਾ ਸਾਰੇ ਬੈਠੇ ਆ, ਸਾਨੂੰ ਵੀ ਦੁੱਖ ਆਉਂਦਾ, ਉਹ ਵੀ ਕਿਸੇ ਦੇ ਬੱਚੇ ਆ। ਪਰ ਗੱਲ ਇਹ ਆ ਕਿ ਜਦੋਂ ਵੀ ਉੱਥੇ ਜਿਹੜੇ ਸਾਡੇ ਅੰਮ੍ਰਿਤਧਾਰੀ ਵੀ ਆ ਨਾ, ਹੁਣ ਮੈਨੂੰ ਕਹਿਣਾ ਤਾਂ ਨਹੀਂ ਚਾਹੀਦਾ, ਪੱਗਾਂ 'ਚ ਸਿਰ ਪਸਾਏ ਆ, ਇਹ ਗੱਲ ਆ, ਉਹ ਵੀ ਉੱਥੇ ਸਾਡੀ ਗੱਲ ਨਹੀਂ ਸੁਣਦੇ।
ਉਹ ਇੱਕ ਮਸਲਾ ਪੂਰਾ ਨਹੀਂ ਹੁੰਦਾ ਦੂਜੇ ਪਾਸੇ। ਹੁਣ ਜਿੱਦਾਂ ਲੱਖਾਂ ਸਧਾਣਾ ਫੜਿਆ ਆ, ਪਹਿਲਾਂ ਤਾਂ ਕੱਲ ਨੂੰ ਉਹਨਾਂ ਨੂੰ ਚਾਹੀਦਾ ਸਾਰਿਆਂ ਨੂੰ ਬਾਹਰ ਉਹਨਾਂ ਨੂੰ ਕਢਾਉਣਾ। ਜੇ ਉਹਨਾਂ ਨੂੰ ਨਹੀਂ ਬਾਹਰ ਕਢਾਓਗੇ, ਗੌਰਮੈਂਟਾਂ ਨੇ ਇਹ ਹੀ ਕਰਨਾ, ਕਿਉਂਕਿ ਫੜਨੇ ਅੰਦਰ ਦੇਣੇ, ਲੋਕਾਂ ਨੇ ਰੌਲਾ ਪਾਉਣਾ, ਉਹ ਠੰਡਾ ਹੋ ਜਾਣਾ, ਮੁੜ ਕੇ ਫਿਰ ਕੁਛ ਕਰਨਾ। ਕਿਉਂਕਿ ਹੁਣ ਉੱਥੇ ਇਲੈਕਸ਼ਨ ਸ਼ੁਰੂ ਆ, ਇਹਨਾਂ ਨੂੰ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਫੜੇ ਸੀ, ਸਾਡੇ ਜਿਹੜੇ ਗੁਰਦੁਆਰਿਆਂ ਦੇ ਸਿੰਘ ਆ, ਆਪਣੇ ਆਪਣੇ ਅਕਾਲ ਤਖ਼ਤ ਵਾਲੇ, ਉਹਨਾਂ ਨੂੰ ਇਹ ਵਿਚਾਰ ਕਰਕੇ ਇਹ ਰੱਖਣੀਆਂ ਚਾਹੀਦੀਆਂ ਸੀ ਚੀਜ਼ਾਂ, ਠੀਕ ਹੈ ਨਾ। ਮੈਂ ਇੰਡੀਆ 'ਚ ਗਈ ਹਾਂ ਵੀਰ ਜੀ, ਕੋਈ ਪਿੰਡ ਵਿੱਚ ਨਿਊਜ਼ ਨਹੀਂ ਲਾਉਂਦਾ, ਅਸੀਂ ਇੱਥੇ ਬੈਠੇ ਰੋਜ਼ ਨਿਊਜ਼ ਸੁਣੀ ਦੀ, ਰੋਜ਼ ਆਪਣਾ ਆਪ ਖਪਾਈ ਦਾ ਕਿ ਪੰਜਾਬ ਵਿੱਚ ਹੋ ਕੀ ਰਿਹਾ ਆ, ਹੈ ਨਾ। ਤੇ ਉੱਥੇ ਜਿਹੜਾ ਇਹ ਭਗਵੰਤ ਮਾਨ ਆ, ਇਹਦੀ ਤੇ ਏਦਾਂ ਦੀ ਲੋਕੀ ਚਾਹੇ ਗੁੱਸਾ ਕਰਨ, ਜਦੋਂ ਦਾ ਇਹ ਆਇਆ ਉੱਥੇ ਚੋਰੀ ਚਕਾਰੀ ਕਦੀ ਵੀ ਦੇਖੋ, 40 ਸਾਲ ਹੋ ਗਏ ਮੈਨੂੰ ਆਈ ਨੂੰ, ਕਦੀ ਵੀ ਉੱਥੇ ਜਾ ਕੇ ਆਪਣੇ ਘਰਾਂ ਨੂੰ ਨਹੀਂ ਸੀ ਕਿਸੇ ਨੇ ਖੋਇਆ, ਕਦੀ ਚੋਰੀਆਂ ਨਹੀਂ ਸੀ ਹੋਈਆਂ। ਹੁਣ ਉੱਥੇ ਦੇਖੋ ਜਦੋਂ ਦੀ ਇਹਦੀ ਗੌਰਮੈਂਟ ਆਈ ਆ, ਰੋਜ਼ ਪੁੱਤ ਮਾਰਦੇ, ਰੋਜ਼ ਚੋਰੀਆਂ ਹੁੰਦੀਆਂ, ਲੁੱਟਾਂ ਖੋਹਾਂ ਹੁੰਦੀਆਂ, ਬਾਹਰਲਿਆਂ ਦੀਆਂ ਕੋਠੀਆਂ ਸਾਂਭੀਆਂ ਜਾਂਦੀਆਂ। ਸਭ ਤੋਂ ਜ਼ਿਆਦਾ ਮਾੜੀ ਸਰਕਾਰ ਇਹ ਆ, ਚਾਹੇ ਕਿਸੇ ਨੂੰ ਗੁੱਸਾ ਲੱਗੇ ਚਾਹੇ ਨਾ ਲੱਗੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਬਿਲਕੁਲ ਜੀ, ਧੰਨਵਾਦ ਕਰਦੇ ਹਾਂ ਤੁਹਾਡਾ, ਤੁਸੀਂ ਜੁੜੇ ਸਾਡੇ ਨਾਲ, ਤੁਸੀਂ ਆਪਣੇ ਇੰਨੇ ਖੁੱਲ੍ਹੇ ਤਰੀਕੇ ਦੇ ਨਾਲ ਵਿਚਾਰ ਸਾਹਮਣੇ ਰੱਖੇ। ਇਹ ਗੱਲ ਬਿਲਕੁਲ ਠੀਕ ਹੈ ਕਿ ਜੱਜਾਂ ਅਤੇ ਸਰਕਾਰਾਂ ਦੇ ਵੱਲੋਂ ਇਹ ਤਮਾਮ ਚੀਜ਼ ਤਰੀਕੇ ਦੀਆਂ ਛੂਟ ਦਿੱਤੀਆਂ ਜਾਂਦੀਆਂ ਨੇ, ਤਾਂ ਉਹ ਛੋਟ ਅੱਗੇ ਚੱਲ ਕੇ ਕਿਵੇਂ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਉੱਤੇ ਇਸ ਤਰੀਕੇ ਦੇ ਨਾਲ ਆਪਣਾ ਸਿੱਖਾਂ ਨੂੰ ਟਾਰਗੇਟ ਕਰਦੀਆਂ ਨੇ, ਇਹ ਤਮਾਮ ਚੀਜ਼ਾਂ ਵੇਖਣੇ ਜ਼ਰੂਰੀ ਨੇ। ਘੱਟੋ ਘੱਟ ਬੀਬੀ ਹੁਣ ਜਿਹੜੀ ਕੰਕਲੂਡ ਕੀਤਾ ਕਿ ਜਦ ਇਹ ਸਰਕਾਰ ਆਈ ਆ ਜੀ, ਇਹ ਸਰਕਾਰ ਦੇ ਉੱਤੇ ਵੱਖਿਆ ਹੀ ਆ, ਲੋਕਾਂ ਦੇ ਇੰਨੇ ਹੌਸਲੇ ਵੱਧ ਗਏ ਵੀ ਜਿਹਦੇ ਘਰ ਜਿਹਨੂੰ ਮਰਜ਼ੀ ਜਾ ਕੇ ਲੁੱਟ ਲੈਂਦੇ ਆ, ਜੋ ਮਰਜ਼ੀ ਕਰੀ ਜਾ ਰਹੇ ਆ, ਕੋਈ ਸਰਕਾਰ ਦਾ ਨਾਮ ਉੱਥੇ ਕੋਈ ਹੈ ਹੀ ਨਹੀਂ, ਪੁਲਿਸ ਨਾਲ ਰਲੀ ਹੋਈ ਆ, ਬਿਲਕੁਲ ਉੱਥੇ ਕੋਈ ਹੈ ਨਹੀਂ। ਰਹੀ ਗੱਲ ਇਹ ਵੀ ਜਿਹੜਾ ਹੈਗਾ, ਮੈਂ ਨੋ ਡਾਊਟ ਜਿਹੜੀ ਗੱਲ ਕਹੀ ਆ, ਜਿੱਥੋਂ ਤੱਕ ਕੁਲੈਕਟਿਵ ਜਾਣੀ ਵੋਇਸ ਹੋਣੀ, ਆਵਾਜ਼ ਹੋਣੀ ਚਾਹੀਦੀ ਨਾ ਜੀ, ਇਹ ਐਸ ਜੀ ਪੀ ਸੀ ਜਿਹੜੀ ਆ ਇੱਕ ਗੁੱਟ ਦੇ ਨਾਲ ਜਿਹੜੀ ਬੱਝੀ ਹੋਈ ਸੀ ਨਾ, ਸਾਰਾ ਅੱਜ ਦਾ ਕੰਮ ਖਰਾਬ ਉਸੀ ਨੇ ਕੀਤਾ ਹੈਗਾ ਜੀ। ਐਸ ਜੀ ਪੀ ਸੀ ਨੂੰ ਵਾਕਈ ਆ ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਔਰ ਉਸ ਦਾ ਤੋਂ ਸਾਰੇ ਮਤਲਬ ਕਮੈਂਟ ਲਿਖਦੇ ਆਏ ਹਾਂ ਜੀ, ਵੀ ਜਦੋਂ ਤੋਂ ਉਹਨੂੰ ਮੁੰਡੇ ਨੂੰ ਫੜਿਆ ਸੀ ਨੌਜਵਾਨ ਨੂੰ ਅੰਮ੍ਰਿਤਪਾਲ ਨੂੰ, ਵੀ ਉਸ ਵੇਲੇ ਤੋਂ ਇਹਨਾਂ ਨੂੰ ਇੰਨਾ ਮੂਵਮੈਂਟ ਤੇਜ਼ ਕਰ ਦੇਣੀ ਚਾਹੀਦੀ ਸੀ, ਪ੍ਰੈਸ਼ਰਾਈਜ਼ ਕਰ ਦੇਣਾ ਚਾਹੀਦਾ ਸੀ। ਇਹ ਅੱਜ ਦਾ ਜਿਹੜਾ ਮੂਵਮੈਂਟ ਦਾ, ਅੱਜ ਦਾ ਪ੍ਰੈਸ਼ਰ, ਇਹ ਤਾਂ ਐਂਟੀ ਸੀਗੇ ਉਹਦੇ, ਇਹ ਤਾਂ ਉਹਦੇ ਐਂਟੀ ਸੀਗੇ, ਬਿਲਕੁਲ ਇਹ ਉਹਦੇ ਐਂਟੀ ਸੀਗੇ। ਮੇਰੇ ਨਾਲ ਕਹਿਣ ਦਾ ਗਲਤ ਹੈ ਵੀ ਸੈਂਟਰ ਜਿਹੜੇ ਸੈਂਟਰ ਨੇ ਪਾੜ ਕੇ ਰੱਖੇ ਹੋਏ ਸਾਰੇ, ਮਤਲਬ ਜੋ ਤੁਸੀਂ ਕਹਿ ਰਹੇ ਹੋ ਅੱਜ ਦਾ ਜਿਹੜਾ ਪ੍ਰੈਸ਼ਰ ਹੈ ਇਹ ਉਸੇ ਘਟਨਾ ਤੋਂ ਅਗਲੇ ਹਫ਼ਤੇ ਬਣਿਆ ਹੁੰਦਾ, ਤਦ ਨਜ਼ਾਰਾ ਵੱਖਰਾ ਹੋ ਸਕਦਾ। ਔਰ ਹੁਣ ਜਿਹੜੇ ਲੱਖਸਤਾਨ ਜਿਹੜੇ ਫੜੇ ਹੁਣ ਸਾਡੇ, ਕਿਉਂਕਿ ਇਹ ਤਾਂ ਅੰਮ੍ਰਿਤਸਰ ਜਿਹੜਾ ਕੱਲ ਨੂੰ ਇਕੱਠ ਹੈ, ਉਸ ਇਕੱਠ ਨੂੰ ਰੋਕਣ ਵਾਸਤੇ ਇਹਨਾਂ ਦਾ ਹੈਗਾ ਵੀ ਉੱਥੇ ਨਾ। ਪਰਫੈਕਟ, ਸਾਡੇ ਕੋਈ ਹੋਰ ਫੋਨ ਕਾਲਰ ਆ ਚੁੱਕੇ ਨੇ ਜੀ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੈਲਕਮ ਟੂ ਦ ਸ਼ੋਅ ਜੀ। ਆਪਣਾ ਪ੍ਰੋਗਰਾਮ ਜੋ ਚੱਲ ਰਿਹਾ, ਅੱਡ-ਅੱਡ ਵਿਚਾਰ ਹੁੰਦੇ ਆ ਜੀ, ਪਰ ਇੱਕ ਪੰਜਾਬੀ ਦੀ ਕਹਾਵਤ ਆ ਵੀ ਖੋਤੀ ਮੋੜ ਮੋੜ ਬੋਰ ਥੱਲੇ, ਠੀਕ ਆ ਨਾ। ਉਹ ਗੱਲ ਇਹੀ ਆ, ਉਹ ਕਹਿੰਦੇ ਜਾਂ 65 ਪੈ ਜਾਓ ਜਾਂ ਸਰਾਣੇ ਪੈ ਜਾਓ ਤੇ 74-44 ਹੋਣੇ ਆ, ਹਨਾ। ਮਾਫ਼ ਕਰਨਾ ਮੈਨੂੰ, ਗੱਲ ਇਹ ਆ ਜੋ ਸਾਡੇ ਨਾਲ ਹੋ ਰਿਹਾ, ਇੱਕੋ ਹੀ ਇਹਦਾ ਹੈਗਾ। ਤੁਸੀਂ ਆਪ ਸਾਰੇ ਸੂਝਵਾਨ ਆ, ਜਵਾਨ ਆ, ਆਪਣੇ ਸਮਝਦਾਰ ਆ, ਮੇਰੇ ਅੰਕਲ ਜੀ ਵੀ ਬੈਠੇ ਇੱਥੇ ਨਾਲ ਤੁਹਾਡੇ। ਬਾਦਲ ਨੂੰ ਇਹਨਾਂ ਦਾ ਬਾਦਲ ਸਾਹਿਬ ਕਹਿਣਾ ਤਾਂ ਇੱਕ ਮੈਂ ਕਹਿੰਦਾ ਕੌਮ ਨੂੰ ਬਹੁਤ ਲਾਂਤ ਦੇਣ ਵਾਲੀ ਗੱਲ ਆ। ਉਹ ਕੋਈ ਸਾਫ਼ ਸੂਫ਼ ਕਿਸ ਪਾਸੇ ਨਹੀਂ ਸੀ, ਉਹ ਗਦਾਰ ਸੀ। ਇਹ ਇਲਾਕੇ 47 ਤੋਂ ਅੱਜ ਤੱਕ ਇਹ ਜੋ ਹੋ ਰਿਹਾ, ਕਾਹਦਾ ਹੋ ਰਿਹਾ ਕਰਕੇ, ਤੁਸੀਂ ਗੁਲਾਮ ਆ, ਅਸੀਂ ਗੁਲਾਮ ਆ, ਸਿੱਖ ਗੁਲਾਮ ਆ, ਹਨਾ। ਜਿੰਨਾ ਚਿਕਰ ਅਸੀਂ ਇਹ ਕਹਿੰਦੇ ਨੀ ਗੀ ਗੱਲ, ਅਸੀਂ ਗੁਲਾਮ ਆ, ਵੀ ਕਿਤੇ ਮਰਜ਼ੀ ਜਾਵੜੋ, ਉਹਨਾਂ ਚਿਕਰ ਕੁਛ ਨੀ ਬਣਨਾ। ਤੇ ਬਾਕੀ ਜਿਹੜੇ ਐਸ ਜੀ ਪੀ ਦੇ ਕਰਦੇ, ਉਹਨਾਂ ਨੇ ਆਹ ਕਰਨਾ ਸੀ, ਉਹ ਕਰਨਾ ਸੀ। ਉਹ ਵਿਚਾਰੇ ਅੰਮ੍ਰਿਤਪਾਲ ਨੇ ਬਾਹਰੋਂ ਆ ਕੇ, ਜਿਹੜਾ ਅੱਗੇ ਕਹਿੰਦੇ ਸੀ ਨਾ ਬਈ ਬਾਹਰ ਬੈਠੇ ਕਰਦੇ, ਉਹ ਤਾਂ ਉੱਥੇ ਚਲ ਬਾਹਰ ਉੱਥੇ ਗਿਆ ਨਾ ਬਾਹਰੋਂ ਉਹ ਚੱਲ ਕੇ ਦੁਬਈ ਤੋਂ, ਹਨਾ। ਤੇ ਇਹ ਕੁਛ ਨੀ ਗੱਲ ਬਣਨੀ ਜਿੰਨਾ ਚਿਕਰ ਸਾਡੇ ਸਾਰੇ ਗੁਰਦੁਆਰੇ ਬਾਹਰ ਬੈਠੇ ਆ। ਹੁਣ ਬਾਹਰ ਹੀ ਜ਼ੋਰ ਆ, ਇਹਨਾਂ ਨੂੰ ਵੀ ਪਤਾ ਕਰਕੇ, ਜਿਵੇਂ ਬੀਕਾਨੇਰ ਕੇ ਸਿੱਖ ਸੀਗੇ ਉਸ ਟਾਈਮ, ਹੁਣ ਆਪਾਂ ਬਾਹਰ ਬੀਕਾਨੇਰ ਕੇ ਰੱਖ ਲਓ। ਜਿੰਨਾ ਚਿਕਰ ਸਾਡੇ ਸਾਰੇ ਗੁਰਦੁਆਰਿਆਂ ਕਮੇਟੀਆਂ ਬਾਹਰ ਜਿੰਨੇ ਵੀ ਬੈਠੇ, ਆਸਟ੍ਰੇਲੀਆ, ਯੂਕੇ, ਯੂਰੋਪ, ਅਮੈਰੀਕਾ, ਕੈਨੇਡਾ ਵਗੈਰਾ, ਇਹ ਰਲ ਕੇ ਨੀ ਅਸੀਂ ਕਹਿੰਦੇ ਗਏ ਅਸੀਂ ਗੁਲਾਮ ਆ ਤੇ ਅਸੀਂ ਗੁਲਾਮੀ ਲਾਉਣੀ ਆ, ਰੈਫਰੈਂਡਮ ਚੱਲ ਰਹੀ ਆ, ਤਾਂ ਸਾਡਾ ਕੁਛ ਨੀ ਬਣਨਾ ਗਾ। ਅੰਮ੍ਰਿਤਪਾਲ ਕੀ ਹੋਰ ਵੀ ਬਹੁਤ ਜਾਣਗੇ ਤੇ ਜਾਂਦੇ ਵੀ ਰਹਿਣੇ ਆ, ਜੇ ਨਾ ਅਸੀਂ ਇਕੱਠੇ ਹੋਏ ਤਾਂ। ਮੈਂ ਕਿ ਤੁਹਾਨੂੰ ਐਲਨ ਕਰ ਦੇਣਾ ਚਾਹੁੰਦਾ ਸਿੰਘ ਸਾਹਿਬ, ਤੁਸੀਂ ਇੱਥੇ ਜੋ ਸਾਡੇ ਨਾਲ ਗੈਸਟ ਚੌਹਾਨ ਸਾਹਿਬ ਜੁੜੇ ਹੋਏ ਨੇ, ਤੁਸੀਂ ਉਹਨਾਂ ਦੇ ਪ੍ਰਕਾਸ਼ ਸਿੰਘ ਬਾਦਲ ਨੂੰ ਬਾਦਲ ਸਾਹਿਬ ਕਹਿਣ ਦੇ ਉੱਤੇ ਜੋ ਆਪਣਾ ਖੇਤ ਜ਼ਾਹਿਰ ਕੀਤਾ, ਇੱਥੇ ਮੈਂ ਇੱਕ ਚੀਜ਼ ਸਪਸ਼ਟ ਕਰ ਦੇਣਾ ਚਾਹੁੰਦਾ। ਇੱਕ ਡੈਕੋਰਮ ਹੁੰਦਾ ਹੈ ਸਟੂਡੀਓ ਦਾ, ਨਿਊਜ਼ ਬ੍ਰੋਡਕਾਸਟਿੰਗ ਦਾ, ਉਸ ਡੈਕੋਰਮ ਦੇ ਵਿੱਚ ਇੱਕ ਚੀਜ਼ ਆਉਂਦੀ ਹੈ ਕਿ ਅਸੀਂ ਕਿਸ ਦੇ ਨਾਲ, ਕਿਸ ਵੇਲੇ, ਕਿਸ ਤਰੀਕੇ ਦੇ ਨਾਲ ਖੜ੍ਹੇ ਹਾਂ। ਜੇਕਰ ਇਹ ਗੱਲ ਆਏਗੀ ਨਾ ਕਿ ਹਾਂ
84 ਦੇ ਘੱਲੂਘਾਰੇ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੇ ਨੌਜਵਾਨ ਮਰਵਾਏ ਤਦ ਅਸੀਂ ਇਸੇ ਤਰੀਕੇ ਦੇ ਨਾਲ ਕਹਾਂਗੇ ਕਿ ਪ੍ਰਕਾਸ਼ ਸਿੰਘ ਬਾਦਲ ਦੇ ਕਾਰਨ ਪੰਜਾਬ ਦੇ ਨੌਜਵਾਨੀ ਦਾ ਘਾਣ ਹੋਇਆ ਅਤੇ ਜਦ ਅਸੀਂ ਇਹ ਗੱਲ ਕਹਾਂਗੇ ਕਿ ਪੰਜਾਬ ਦੇ ਕਿਸਾਨਾਂ ਦੇ ਬਿਜਲੀ ਦੇ ਪਾਣੀ ਦੇ ਬਿੱਲ ਮਾਫ਼ ਹੋਏ ਤਦ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਸਰਕਾਰ ਸੀ ਇਹ ਦੋਵੇਂ ਚੀਜ਼ਾਂ ਨੂੰ ਸੁਣਨ ਦਾ ਅਤੇ ਆਪਣਾ ਇੱਕ ਜ਼ਰੀਆ ਸਾਬਤ ਕਰਨ ਦਾ ਕਿ ਅਸੀਂ ਕਿਹੜੀ ਗੱਲ ਕਿਹੜੇ ਤਰੀਕੇ ਦੇ ਨਾਲ ਕਹਿ ਰਹੇ ਹਾਂ ਉਹਦਾ ਇੱਕ ਸਲੀਕਾ ਹੁੰਦਾ ਜੋ ਸਟੂਡੀਓ ਦੇ ਵਿੱਚ ਮੇਨਟੇਨ ਕਰਨਾ ਪੈਂਦਾ ਦਰਸ਼ਕਾਂ ਨੂੰ ਹੋ ਸਕਦਾ ਉਹ ਚੀਜ਼ਾਂ ਕਾਨਾਂ ਦੇ ਵਿੱਚ ਚੁਭਣ ਕੀ ਜੀ ਪ੍ਰਕਾਸ਼ ਸਿੰਘ ਬਾਦਲ ਨੂੰ ਸਾਫ਼ ਕਿਉਂ ਕਹਿਤਾ ਇਹ ਮੈਂ ਇੱਥੇ ਸਪਸ਼ਟ ਕਰ ਦੇਣਾ ਚਾਹੁੰਦਾ ਦੇਖੋ ਜਿੱਥੇ ਤੱਕ ਕਿਸੇ ਨੂੰ ਬਾਦਲ ਜਾਂ ਬਾਦਲ ਸਾਹਿਬ ਕਹਿਣਾ ਬਾਹ ਲੱਗਦੀ ਨੂੰ ਮਾਫ਼ ਕਰਦਾ ਮੈਂ ਮੇਰੇ ਕੋਲ ਤਾਂ ਕਦੇ ਮੈਂ ਕਦੇ ਮੈਂ ਹਮੇਸ਼ਾ ਹੀ ਬਾਦਲ ਕਿਹਾ ਮੈਂ ਬਸ ਬਸ ਮੇਰੇ ਮੂੰਹ ਤੋਂ ਨਿਕਲਦਾ ਨਹੀਂ ਹੁੰਦਾ ਘੱਟ ਨਿਕਲਦਾ ਹੁੰਦਾ ਜੇ ਕਿਸੇ ਨੇ ਕੋਈ ਚੰਗਾ ਕੰਮ ਕੀਤਾ ਉਹ ਦੱਸ ਦੇਣਾ ਚਾਹੀਦਾ ਮੈਂ ਇੱਕ ਚੰਗਾ ਕਰਤਾ ਵੀ ਜੇ 10 ਕੰਮ ਮਾੜੇ ਕੀਤੇ ਉਹ ਵੀ ਦੱਸਣੇ ਚਾਹੀਦੇ ਸਮਝੀ ਗੱਲ ਤੁਸੀਂ ਬਿਲਕੁਲ ਸੋ ਇਸ ਕਰਕੇ ਵੀ ਕਈ ਦਫ਼ਾ ਇਹ ਹੁੰਦਾ ਹੁਣ ਅੱਜ ਹੁਣ ਅਸੀਂ ਇਹੀ ਤਾਂ ਪਿੱਟ ਰਹੇ ਹਾਂ ਵੀ ਇਹਦੀ ਮੌਜੂਦਾ ਜੇ ਸਰਕਾਰ ਆਈ ਆ ਇਹਨੇ ਕੀ ਮੈਂ ਕਹਿੰਦਾ ਲੋਕਾਂ ਨੂੰ ਏਦਾਂ ਦਾ ਬੁੱਧ ਕਿਸੇ ਨੇ ਵੀ ਬਣਾਇਆ ਜਿੱਦਾਂ ਦਾ ਬੁੱਧੂ ਇਹ ਨਹੀਂ ਬਣਾਇਆ ਇਹ ਬੁੱਧੂ ਬਣਾ ਕੇ ਇਸ ਵੇਲੇ ਜੋ ਹਾਲਾਤ ਹੋਏ ਆ ਇਸ ਵੇਲੇ ਪੰਜਾਬ ਦੇ ਵਿੱਚ ਹਰ ਬੰਦਾ ਕੋਈ ਹਰ ਬੰਦਾ ਖਤਰਾ ਵੀ ਮੈਂ ਚੱਲਿਆ ਬਾਹਰ ਨੂੰ ਖੜਾ ਮੈਂ ਮੁੜ ਕੇ ਆਉਣਾ ਕਹਿੰਦੇ ਹੁਣ ਇੱਦਾਂ ਦੀ ਹਾਲਤ ਉੱਥੇ ਹੋਈ ਆ ਬਿਲਕੁਲ ਹਾਂਜੀ ਸਾਡੇ ਕੋਲ ਅਸੀਂ ਤੁਹਾਨੂੰ ਕਹਿੰਦੇ ਦੱਸਣਾ ਚਾਹਾਂਗੇ ਜੀ ਜਦ ਵੀ ਤੁਸੀਂ ਅਕਾਲ ਚੈਨਲ ਸਟੂਡੀਓ ਕਾਲ ਕਰਨਾ ਤੁਸੀਂ ਜ਼ਰੂਰ ਆਪਣਾ ਨਾਮ ਦੱਸੋ ਤੁਸੀਂ ਕਿਹੜੀ ਥਾਂ ਤੋਂ ਗੱਲ ਕਰ ਰਹੇ ਹੋ ਤਾਂ ਕਿ ਸੰਗਤ ਵੀ ਤੁਹਾਡੇ ਨਾਲ ਰਿਲੇਟ ਕਰ ਸਕੇ ਤੁਸੀਂ ਜੇ ਸੁਭਾਵਕ ਲੰਡਨ ਤੋਂ ਗੱਲ ਕਰ ਲਿਓ ਹੋ ਸਕਦਾ ਤੁਹਾਡਾ ਲੋਕੇਸ਼ਨ ਲੰਡਨ ਸੁਣ ਕੇ ਲੰਡਨ ਵਾਲੇ ਹੋਰ ਉਤਸ਼ਾਹਿਤ ਹੋ ਜਾਣ ਤੇ ਆਪਣੇ ਵੱਲੋਂ ਆਪਣੇ ਵਿਚਾਰ ਸਾਹਮਣੇ ਰੱਖਣ ਦੇ ਲਈ ਅੱਗੇ ਆਣ ਜੇ ਤੁਸੀਂ ਵੈਸਟਮਿਲੈਂਡਸ ਤੋਂ ਮੈਨਚੈਸਟਰ ਤੋਂ ਸਕਾਟਲੈਂਡ ਤੋਂ ਦੱਸੋ ਜ਼ਰੂਰ ਸਗੋਂ ਅਸੀਂ ਕਿਹੜਾ ਤੁਹਾਡੇ ਘਰੇ ਆ ਜਾਣਾ ਅਸੀਂ ਤਾਂ ਚਾਹੁੰਦੇ ਹਾਂ ਵੱਧ ਤੋਂ ਵੱਧ ਸੰਗਤ ਸਾਡੇ ਨਾਲ ਬਾਹਰੋਂ ਸਗੋਂ ਬਾਹਰੋਂ ਬਿਲਕੁਲ ਆਉਣੀ ਚਾਹੀਦੀ ਯੂਰਪ ਤੋਂ ਕੈਨੇਡਾ ਤੋਂ ਅਮਰੀਕਾ ਤੋਂ ਸੰਗਤ ਨਾਲ ਜੁੜੇ ਤੁਹਾਡੇ ਹਰ ਤਰੀਕੇ ਦੇ ਵਿਚਾਰ ਇਸ ਪਲੇਟਫਾਰਮ ਦੇ ਉੱਤੇ ਜੁੜੇ ਜਾਣਗੇ ਅਸੀਂ ਵੈਲਕਮ ਕਰਦੇ ਹਾਂ ਹਰ ਤਰੀਕੇ ਦੇ ਵਿਚਾਰਾਂ ਨੂੰ ਲੇਕਿਨ ਅਸੀਂ ਇਹ ਵੀ ਬੇਨਤੀ ਕਰਦੇ ਹਾਂ ਕਿ ਕਿਸੇ ਦੇ ਵੱਲੋਂ ਕਿਸੇ ਵੀ ਇੰਡੀਵਿਜੂਅਲ ਦੇ ਵੱਲੋਂ ਇਸ ਪਲੇਟਫਾਰਮ ਦੇ ਉੱਤੇ ਦਿੱਤੇ ਗਏ ਵਿਚਾਰਾਂ ਨੂੰ ਅਸੀਂ ਸਿੱਧਾ ਟਾਰਗੇਟ ਨਾ ਕਰੀਏ ਨਾ ਅਸੀਂ ਕਿਸੇ ਕਾਲਰ ਨੂੰ ਕਰਨਾ ਅਤੇ ਨਾ ਕਾਲਰ ਮੇਰੇ ਜਾਂ ਚੌਹਾਨ ਸਾਹਿਬ ਦੇ ਵੱਲੋਂ ਪ੍ਰਗਟ ਕੀਤੇ ਗਏ ਕਿਸੇ ਵਿਚਾਰਾਂ ਦੇ ਉੱਤੇ ਆਪਣਾ ਸਪਸ਼ਟੀਕਰਨ ਦੇਣ ਸਪਸ਼ਟੀਕਰਨ ਦੇਣਾ ਅਤੇ ਮੌਜੂਦਾ ਸਥਿਤੀ ਦੇ ਉੱਤੇ ਗੱਲ ਕਰੀਏ ਕਿਹੜਾ ਆ ਕੇ ਕੀ ਕੁਛ ਕਹਿ ਗਿਆ ਉਹਦੀ ਪਰਵਾਹ ਨਾ ਕਰੀਏ ਪਰਵਾਹ ਅੱਜ ਇਹ ਕਰੀਏ ਕਿ ਜੋ ਕੁਛ ਹੋ ਰਿਹਾ ਉੱਥੇ ਸਹੀ ਹੋ ਰਿਹਾ ਜਾਂ ਨਹੀਂ ਅਗਲੇ ਕਾਲਰ ਆ ਚੁੱਕੇ ਨੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਹੈਲੋ ਭਾਈ ਸਾਹਿਬ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਵੀਰ ਜੀ ਦਾਸ ਸਾਹਿਬ ਸਿੰਘ ਬੋਲ ਰਿਹਾ ਇੱਥੋਂ ਲੋਕਲ ਬਰਮਿੰਗਮ ਦੇ ਵਿੱਚੋਂ ਹਾਂਜੀ ਕੀ ਨਾਮ ਹੈ ਜੀ ਤੁਹਾਡਾ ਸਾਹਿਬ ਸਿੰਘ ਜੀ ਸਾਹਿਬ ਸਿੰਘ ਜੀ ਵੈਲਕਮ ਟੂ ਦ ਸ਼ੋ ਕੀ ਵਿਚਾਰ ਨੇ ਜੀ ਤੁਹਾਡੇ ਵਿਚਾਰ ਵੀਰ ਜੀ ਇਹ ਹੈ ਕਿ ਸ਼ੋ ਮੈਂ ਹੁਣੇ ਤੁਹਾਡਾ ਦੇਖਣਾ ਸ਼ੁਰੂ ਕੀਤਾ ਠੀਕ ਹੈ ਜੀ ਤੇ ਅੱਜ ਜਿਹੜੇ ਸਿੰਘ ਆਪਣੇ ਇਹਨਾਂ ਨੇ ਹੁਣ ਘੇਰਨੇ ਸ਼ੁਰੂ ਕਰ ਦਿੱਤੇ ਕੱਲ 17 ਤਰੀਕ ਦੀ ਕਾਲ ਵਾਸਤੇ ਵੀਰ ਜੀ ਮਸਲਾ ਇਹ ਹੈ ਕਿ ਸਾਨੂੰ ਹੁਣ ਪਹਿਲਾਂ ਦੁਸ਼ਮਣ ਤੋਂ ਡਰ ਤੋਂ ਬਾਅਦ ਚ ਸਾਨੂੰ ਪਹਿਲਾਂ ਆਪਣਿਆਂ ਤੋਂ ਡਰ ਹੋਇਆ ਬਿਲਕੁਲ ਆਪਣੇ ਤੋਂ ਡਰ ਏਦਾਂ ਵੀ ਜਿਹੜੀਆਂ ਸਾਡੀਆਂ ਖਾਸ ਜਥੇਬੰਦੀਆਂ ਹੈਗੀਆਂ ਛੋਟੀਆਂ ਵੱਡੀਆਂ ਜੀ ਏਡਾ ਵੱਡਾ ਮੋਰਚਾ ਲੱਗਾ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਪਰਿਵਾਰ ਬੈਠੇ ਆ ਚਲੋ ਅਮਰਪਾਲ ਸਿੰਘ ਕੋਲ ਤਾਂ ਨਹੀਂ ਪਹੁੰਚ ਸਕਦੇ ਇੱਥੇ ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਮਿੰਨਤਾਂ ਕਰਦਿਆਂ ਨੂੰ ਵੀ ਇਕੱਠੇ ਹੋ ਜਾਓ ਇਕੱਠੇ ਹੋ ਜਾਓ ਇਕੱਠੇ ਹੋ ਜਾਓ ਕਿੱਥੇ ਗਿਆ ਸਾਡਾ ਸੰਤ ਸਮਾਜ ਕਿੱਥੇ ਗਏ ਸਾਡੇ ਬ੍ਰਹਮ ਗਿਆਨੀ ਕਿੱਥੇ ਗਏ ਸਾਡੇ ਲਾਂਗੜੀ ਕਿੱਥੇ ਗਈਆਂ ਸਾਡੇ ਜਥੇਬੰਦੀਆਂ ਮੈਂ ਵੀਰ ਜੀ ਸਾਫ਼ ਹੀ ਕਹਿੰਦਾ ਨਾਂ ਲੈ ਕੇ ਜਿਹਨੂੰ ਬੁਰਾ ਲੱਗਦਾ ਲੱਗੇ ਅੱਜ ਨੂੰ ਤਾਂ ਪੰਜਾਬ ਦੇ ਵਿੱਚ ਮਹਾਰਾਜ ਜੀ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੋਣੀ ਚਾਹੀਦੀ ਜੇ ਅਸੀਂ ਸਿੰਘਾਂ ਦੀ ਮਦਦ ਕਰਨੀ ਚਾਹੁੰਦੇ ਹੋਈਏ ਤਾਂ ਬਹੁਤ ਗਿਣਤੀ ਦੇ ਵਿੱਚ ਵੱਡੀਆਂ ਜਥੇਬੰਦੀਆਂ ਸੋਰੀ ਟੂ ਸੇ ਭਾਜੀ ਉਹੀ ਨੀ ਚਾਹੁੰਦੀਆਂ ਕਿ ਅੰਮ੍ਰਿਤਪਾਲ ਅਰਗਾ ਸਿੰਘ ਬਾਹਰ ਆਵੇ ਕਿਉਂਕਿ ਉਹਨਾਂ ਦਾ ਰੋਟੀ ਫੁਲਕਾ ਬੰਦ ਹੁੰਦਾ ਉਹ ਉੱਥੇ ਗੌਰਮੈਂਟ ਤਾਂ ਚਾਹੁੰਦੀ ਹੈ ਕਿ ਇਹ ਭੁੱਖ ਹੜਤਾਲਾਂ ਕਰਨ ਇਹ ਮਰਨ ਜੀ ਨੰਬਰ ਇੱਕ ਤਾਂ ਜਿਹੜਾ ਇਹਨਾਂ ਨੇ ਸਿਸਟਮ ਸ਼ੁਰੂ ਕੀਤਾ ਇਹ ਜਥੇਦਾਰਾਂ ਨੂੰ ਚਾਹੀਦਾ ਸੀ ਕਿ ਭੁੱਖ ਹੜਤਾਲ ਮਨ ਵਰਤ ਰੱਖਣੇ ਇਹਨਾਂ ਨੂੰ ਪੰਥ ਵੱਲੋਂ ਬੰਦ ਕਰ ਦੇਣਾ ਚਾਹੀਦਾ ਜੀ ਜੇ ਇਹ ਸਾਡੇ ਸਿੰਘ ਹੁਣ ਉੱਥੇ ਸ਼ਹੀਦ ਹੋ ਜਾਂਦੇ ਆ ਗੌਰਮੈਂਟ ਦਾ ਟੀਚਾ ਵੀ ਪੂਰਾ ਹੋ ਜਾਂਦਾ ਤੇ ਪੰਥ ਨੇ ਅੱਜ ਤੱਕ ਕੋਈ ਵੀ ਜੰਗ ਗੁਰੂ ਸਾਹਿਬ ਤੋਂ ਲੈ ਕੇ ਅੱਜ ਤੱਕ ਬੰਦਾ ਸਿੰਘ ਬਹਾਦਰ ਨੇ ਸਾਹਿਬਜ਼ਾਦਿਆਂ ਦਾ ਬਦਲਾ ਲਿਆ ਉਹਨੇ ਭੁੱਖ ਹੜਤਾਲ ਕਰਕੇ ਲਿਆ ਸੀਗਾ ਵੀ ਜਾ ਕੇ ਮੈਂ ਭੁੱਖ ਹੜਤਾਲ ਕਰਨ ਲੱਗਾ ਪਰ ਇਹਨੇ ਕਹਿੰਦਾ ਕਰ ਮਰ ਮਹੀਨੇ ਨੂੰ ਮਰ ਜਾ ਦੋ ਮਹੀਨੇ ਨੂੰ ਮਰ ਇਹੀ ਸਾਡਾ ਹਾਲ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਨਾ ਤਾਂ ਜਿਹੜੇ ਹੋਰ ਸਿੰਘ ਜਥੇਬੰਦੀਆਂ ਬੈਠੀਆਂ ਨਾ ਇਹਨਾਂ ਨੂੰ ਸਾਰਿਆਂ ਤੋਂ ਪਹਿਲਾਂ ਤਾਂ ਵੀਰ ਜੀ ਇਹਨਾਂ ਦੀਆਂ ਭੁੱਖ ਹੜਤਾਲਾਂ ਤੋੜਾਉਣੀਆਂ ਚਾਹੀਦੀਆਂ ਪੰਜਾਂ ਪਿਆਰਾਂ ਦੇ ਹੁਕਮ ਦੇ ਅਨੁਸਾਰ ਪੰਜਾਂ ਪਿਆਰਾਂ ਦਾ ਹੁਕਮ ਤਾਂ ਨੀ ਨਾ ਮੋੜ ਸਕਦੇ ਹੋ
ਜੇ ਇਹਨਾਂ ਦਾ ਜੀਵਨ ਹੋਊਗਾ ਤੇ ਭਾਈ ਸਾਹਿਬ ਜੀ ਅਸੀਂ ਫਾਈਟ ਕਰਾਂਗੇ। ਪਹਿਲਾਂ ਭਾਈ ਹਲਵਾਰੇ ਵਰਗੇ ਬੈਠੇ ਨਾ 30 ਸਾਲ ਦੇ ਸਿੰਘ ਸਾਡੇ ਬੈਠੇ ਨਾ ਜਿਲ੍ਹਾ ਚ, ਉਹ ਸ਼ਹੀਦ ਹੋ ਗਏ ਭੁੱਖ ਹੜਤਾਲ ਕਰਕੇ। ਉਹ ਇੱਕ ਆਸ ਤੇ ਬੈਠੇ ਆ, ਪੰਥ ਲੜ ਰਿਹਾ, ਪੰਥ ਇਹਨਾਂ ਵਾਸਤੇ ਵੀ ਸਿੰਘਾਂ ਵਾਸਤੇ ਲੜ ਰਿਹਾ। ਮੈਂ ਤਾਂ ਸੂਝਵਾਨ ਬੁੱਧੀਵਾਨ ਸਿੰਘਾਂ ਦੇ ਚਰਨਾਂ ਚ ਨਮਸਕਾਰ ਕਰਕੇ ਬੇਨਤੀ ਕਰੂੰਗਾ, ਸਾਰਿਆਂ ਤੋਂ ਪਹਿਲਾਂ ਜਥੇਬੰਦੀਆਂ ਇਕੱਠੀਆਂ ਹੋਣ, ਜੋ ਮਰਜ਼ੀ ਕਰ, ਇਹਨਾਂ ਦੀਆਂ ਭੁੱਖ ਹੜਤਾਲਾਂ ਤੁੜਵਾਓ। ਮੈਂ ਬਗੈਰ ਪੇਪਰ ਤੇ ਲਿਖ ਕੇ ਲੈ ਕੇ ਆਇਆ ਸੀਗਾ, ਭੁੱਖ ਹੜਤਾਲ ਮਰਨ ਵਰਤ ਜਿਹੜੇ ਆ ਸਾਡੇ ਸਿੱਖੀ ਦੇ ਵਿੱਚ ਬਿਲਕੁਲ ਇਹ ਪਰੰਪਰਾ ਹੈ ਨੀ, ਬਿਲਕੁਲ ਹੈ ਨੀ। ਇਹ ਮੈਂ ਆਪਣੇ ਲਿਖ ਕੇ ਕੀ ਲੈ ਕੇ ਆਇਆ ਸੀ, ਵੀ ਇਹੀ ਕਹਿਣਾ ਵੀ ਇੱਥੋਂ ਬੇਨਤੀ ਕਰਦੇ ਹਾਂ ਅਕਾਲ ਤਖ਼ਤ ਦੇ ਜਥੇਦਾਰ ਸਾਹਿਬ ਨੂੰ, ਇਹ ਬੇਨਤੀ ਹੱਥ ਜੋੜ ਕੇ ਕਰਦੇ ਹਾਂ, ਹਾਂਜੀ, ਵੀ ਹੁਕਮਨਾਮਾ ਉਹ ਜਾਰੀ ਕਰਨ ਪੰਜ ਸਿੱਖਾਂ ਨੂੰ ਨਾਲ ਲੈ ਕੇ ਜੀ, ਵੀ ਜਿਹੜੀਆਂ ਭੁੱਖ ਹੜਤਾਲ ਜਿੰਨੇ ਵੀ ਬੈਠੇ ਆ ਉਹ ਆਪਣੀਆਂ ਭੁੱਖ ਹੜਤਾਲ ਜਿਹੜੀਆਂ ਛੱਡਣ। ਜਿਹੜੀ ਸੈਂਟਰ ਸਰਕਾਰ ਬੈਠੀ ਉਹਦੇ ਕੋਲ ਸਾਰੇ ਮਰ ਜਾਓ, ਉਹਨਾਂ ਨੂੰ ਕੀ ਬੋਲ ਰਹੇ, ਉਹਨਾਂ ਨੂੰ ਭੁੱਖ ਹੜਤਾਲ 'ਤੇ ਬੈਠੇ ਤੁਸੀਂ ਕਿਉਂ ਬੈਠੇ, ਕਾਹਦੇ ਬੈਠੇ ਬਈ, ਭੁੱਖ ਹੜਤਾਲ ਦਾ ਮਤਲਬ ਕੀ ਹੈਗਾ? ਉਹਨੀ ਇਗਜ਼ਾਮਪਲ ਜਿਹੜੀ ਦਿੱਤੀ ਆ ਬੰਦਾ ਸਿੰਘ ਬਹਾਦਰ ਨੇ, ਜੋ ਜਿੰਨੀਆਂ ਲੜਾਈਆਂ ਅੱਜ ਤੱਕ ਲੜੀਆਂ ਗਈਆਂ, ਜੋ ਵੀ ਲੜਾਈਆਂ ਅੱਜ ਤੱਕ ਹੋਈਆਂ, ਅੱਜ ਤੱਕ ਕਿਹੜੀਆਂ ਕਿਹੜੀਆਂ ਸਾਡੇ ਕਿਹੜੀ ਸਾਨੂੰ ਬਈ, ਜਿਹੜੀ ਸਿੰਘ ਜਿਸ ਵੇਲੇ ਛਿੱਲੜ ਪੱਤਰ ਖਾ ਕੇ ਨਾਦਰ ਸ਼ਾਹ ਦੇ ਵੇਲੇ ਦੀਆਂ ਜਿਹੜੀ ਪੁਰਾਣੀ ਹਿਸਟਰੀ ਹੈਗੀ ਆ, ਜੰਗਲਾਂ 'ਚ ਰਹਿੰਦੇ ਸੀਗੇ ਉਹ, ਹੈਂਡ ਟੂ ਮਾਊਥ ਹੁੰਦੇ ਸੀਗੇ ਜੀ, ਔਰ ਲੇਕਿਨ ਉਹ ਜੋ ਵੀ ਹੈ ਉਹ ਖਾਂਦੇ ਪੀਂਦੇ ਸੀ, ਲੇਕਿਨ ਉਹ ਲੜ ਕੇ ਉਹਨਾਂ ਨੇ ਆਪਣਾ ਆਪਣੇ ਆਪ ਨੂੰ ਆਜ਼ਾਦ ਕਰਾਇਆ ਕੀਤਾ ਹੈਗਾ, ਬਿਲਕੁਲ ਨਾ ਕਿ ਉਹਨੇ ਭੁੱਖ ਹੜਤਾਲਾਂ ਕੀਤੀਆਂ। ਬਿਲਕੁਲ ਭੁੱਖ ਹੜਤਾਲਾਂ ਜਿਹੜੀਆਂ ਇਹ ਬਿਲਕੁਲ ਮਰਨ ਵਰਤਾਂ, ਜਾਣੀ ਉੱਦਾਂ ਹੀ ਬਿਲਕੁਲ ਸਾਡੇ ਸਿੱਖੀ ਦੇ ਬਿਲਕੁਲ ਪਰੰਪਰਾ ਦੇ ਖਿਲਾਫ ਆ। ਮੈਂ ਬੇਨਤੀ ਕਰੂੰਗਾ ਵੀ ਸਾਡਾ ਜੇ ਅਕਾਲ ਤਖ਼ਤ ਜਥੇਦਾਰ ਸਾਹਿਬ ਉਹਨਾਂ ਪੰਜਾਂ ਪਿੰਡਾਂ ਦਾ ਹੁਕਮਨਾਮਾ ਜਾਰੀ ਕਰਨ, ਉਹ ਵੀ ਜਿੰਨੇ ਵੀ ਭੁੱਖ ਹੜਤਾਲ 'ਤੇ ਬੈਠੇ ਆ ਸਭ ਆਪਣੀ ਭੁੱਖ ਹੜਤਾਲ ਬੰਦ ਕਰਨ, ਸਰਕਾਰ ਨੂੰ ਕਹਿੰਦੇ ਸਾਰੇ ਮਰ ਜਾਓ, ਉਹ ਤਾਂ ਕਹਿੰਦੇ ਸਾਰੇ ਸਿੱਖ ਮਰਨ ਜੀ, ਉਹ ਤਾਂ ਮਾਰਨਾ ਚਾਹੁੰਦੇ ਆ, ਉਹ ਤੁਹਾਨੂੰ ਜਾਨ ਨਿਕਲ ਜਾਓ। ਆ ਹੁਣ ਤੁਸੀਂ ਸੁਣੇ ਵੀ ਇੱਕ ਪੰਜ ਦਿਨ ਹੋਏ ਆ ਜੀ, ਮੇਰੇ ਕੋਲ ਪੰਜ ਕੁ ਦਿਨ ਹੋਏ ਆ ਭਿੱਖੀ ਪਿੰਡ ਮਾਲਵੇ ਦੇ ਵਿੱਚ, 127 ਬੰਦੇ ਇੱਕ ਦਿਨ ਦੇ ਵਿੱਚ ਕੈਨੇਡਾ ਨੂੰ ਗਏ ਆ, ਉਹ ਤਾਂ ਕਹਿੰਦੇ ਵੀ ਸਾਰੇ ਪਿੰਡਾਂ ਦੇ ਪਿੰਡ ਖਾਲੀ ਹੋ ਗਏ ਹਨ, ਸਾਰੇ ਹੋਏ ਆ, ਹੋ ਰਹੇ ਆ, ਹੋ ਗਏ ਆ ਜੀ, ਔਰ ਜਾਂ ਮਰੀ ਜਾਣ ਇਹ। ਔਰ ਇਹ ਜਿਹੜੀ ਭੁੱਖ ਹੜਤਾਲਾਂ, ਭੁੱਖ ਹੜਤਾਲਾਂ ਕੋਈ ਹੱਲ ਨਹੀਂ ਹੈਗਾ ਸਿੱਖੀ ਦੇ ਵਿੱਚ, ਇਹ ਸਿੱਖੀ ਆਪਣਾ ਨਿਤਨੇਮ ਕਰਨ, ਨਿਤਨੇਮ ਕਰ ਉਹ ਤੁਸੀਂ ਤੁਹਾਨੂੰ ਸਗੋਂ ਤਾਕਤ ਮਿਲੇ, ਔਰ ਤੁਸੀਂ ਨਿਤਨੇਮ ਕਰੋ ਔਰ ਆਪਣੀ ਜੋ ਉੱਥੇ ਰੁੱਖਾ ਮਿਸਾਓ, ਛਕੋ, ਛੱਕ ਕੇ ਲੜਾਈ ਤਾਂ ਲੜ ਹੋਣੀ ਆ, ਭੁੱਖ ਹੜਤਾਲਾਂ ਲੜਨੀ, ਲੜਾਈ ਹੋਣੀ, ਮਰੋ ਬੇਸ਼ੱਕ ਮਰੋ ਨਾ, ਉਹਨਾਂ ਕੋਈ ਡਰ ਇੱਦਾਂ। ਬਿਲਕੁਲ ਜੀ, ਸਾਹਿਬ ਸਿੰਘ ਜੀ ਤੁਹਾਡੇ ਇਹਨਾਂ ਵਿਚਾਰਾਂ ਦੇ ਉੱਤੇ ਬਿਲਕੁਲ ਚੌਹਾਨ ਸਾਹਿਬ ਨੇ ਵੀ ਮੋਹਰ ਲਾਈ ਹੈ, ਉਹ ਵੀ ਆਪਣੇ ਕੁਛ ਇਸੇ ਤਰੀਕੇ ਦੇ ਵਿਚਾਰ ਸਾਂਝੇ ਕਰਨ ਦੇ ਲਈ ਇਸ ਸਟੂਡੀਓ ਆਏ ਸੀ, ਧੰਨਵਾਦ ਕਰਦੇ ਹਾਂ ਤੁਹਾਡਾ। ਅਗਲੇ ਕਾਲਰ ਜੀ, ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਬੀਬੀ, ਕੀ ਹਾਲ ਚਾਲ ਜੀ? ਸਤਿ ਸ਼੍ਰੀ ਅਕਾਲ ਪੁੱਤਰ ਅਮਨਪ੍ਰੀਤ, ਮੈਂ ਪਹਿਲੀ ਵਾਰ ਕਹਿੰਦਾ ਮੈਂ ਇਸ ਚੈਨਲ ਤੇ ਮੈਂ ਬੋਲਣ ਲੱਗੀ ਆ, ਮੈਂ ਮੇਰਾ ਦਿਲ ਬਹੁਤ ਧੜਕਦਾ, ਮੈਂ ਪਹਿਲੀ ਵਾਰ ਬੋਲਣ ਲੱਗੀ ਆ, ਮੈਨੂੰ ਬੋਲਣਾ ਨਹੀਂ ਆਉਂਦਾ ਪੁੱਤਰ। ਕੋਈ ਨੀ, ਕੋਈ ਨੀ ਬੀਬੀ, ਬੀਬੀ ਬਹੁਤ ਸੋਹਣਾ ਬੋਲਦੇ ਆ। ਬਹੁਤ ਅਤਿਆਚਾਰ ਹੋ ਰਿਹਾ, ਬੇਅਤਿਆਚਾਰ ਹੋ ਰਿਹਾ। ਬਾਦਲ ਸਾਹਿਬ ਜੋ ਕਰ ਗਏ ਉਹ ਕਰ ਗਏ, ਹੁਣ ਸੁਖਬੀਰ ਬਾਦਲ ਹੈ ਉਹਨੇ ਆਪਣਾ ਢਿੱਡ ਵਧਾਇਆ ਹੈ, ਰੋਟੀਆਂ ਖਾ ਖਾ ਕੇ ਆਪਣੇ ਪੁੱਤ ਨੂੰ ਨਾਲ ਫੜਾਉਂਦਾ, ਉਹ ਭਾਈ ਅੰਮ੍ਰਿਤਪਾਲ ਵੀ, ਭਾਈ ਸਿੰਘ ਵੀ, ਸਾਰੇ ਉਹ ਭੁੱਖੇ ਘੱਟ ਕਰਾ ਰਿਹਾ। ਉਹਦੇ ਟਰੱਕ ਲੈ ਕੇ ਜਿਹੜਾ ਹੁਣ ਚੜਿਆ ਫਿਰਦਾ ਉਹ ਟਰੱਕ ਟਰੈਕਟਰ ਦੇ ਉੱਤੇ, ਉਹ ਜਾ ਕੇ ਭਗਵੰਤ ਮਾਨ ਦੇ ਟੱਕਰ ਮਾਰੇ, ਜਾ ਕੇ ਉਹਨੂੰ ਭਗਵੰਤ ਮਾਨ ਨੂੰ ਟੱਕਰ ਮਾਰ ਕੇ ਉਹਨੂੰ ਕਹੇ ਕੱਢ ਅੰਮ੍ਰਿਤਪਾਲ ਨੂੰ, ਉਹਦਾ ਕੀ ਕਸੂਰ ਕੀਤਾ ਭਾਈ ਉਸਨੇ? ਹੈ ਸੁਖਬੀਰ ਬਾਦਲ ਦਾ ਇਹ ਫਰਜ਼ ਬਣਦਾ ਹੈ? ਭੁੱਖੇ ਮਾਰੇ ਪਏ ਅਸੀਂ ਦੁਨੀਆਂ ਵਿਚਾਰੇ ਉਹ, ਹੈ ਕੁਛ ਖਿਆਲ ਕਰੋ, ਕੁਛ ਤਾਂ ਖਿਆਲ ਕਰੋ ਅੰਮ੍ਰਿਤਪਾਲ ਦਾ, ਉਹਨੇ ਕੋਈ ਕਸੂਰ ਨਹੀਂ ਕੀਤਾ। ਤਰਸ ਕਰੋ, ਤਰਸ ਕਰੋ, ਇਹਨੂੰ ਤਰਸ ਨਹੀਂ ਆਉਂਦਾ ਬਾਦਲ ਨੂੰ, ਇਹਨੂੰ ਤਰਸ ਕਰ, ਇਹਨੂੰ ਟੱਕਰ ਮਾਰਨੀ ਚਾਹੀਦੀ ਆ ਉਹਦੇ ਵਿੱਚ ਜਾ ਕੇ ਭਗਵੰਤ ਮਾਨ ਦੇ, ਉਹਦਾ ਟੱਕਰ ਮਾਰ ਕੇ ਉਹਨੂੰ ਮਾਰ ਦੇ ਹਰਾਮ ਜਾਦੇ ਨੂੰ। ਮੈਨੂੰ ਗੁੱਸਾ ਮਨ ਸਾਰਿਆਂ ਨੂੰ ਆਉਂਦਾ, ਸਾਨੂੰ ਸਾਰਿਆਂ ਨੂੰ ਆਉਂਦਾ ਹੈਗਾ,
ਪਰ ਕੋਈ ਨਹੀਂ ਸ਼ਾਬਾਸ਼ ਤੁਹਾਡੇ ਫਿਰ ਵੀ ਤੁਹਾਡੇ ਮਨ 'ਚ ਬਹੁਤ ਰੋਸ ਆ। ਇਹ ਰੋਸ ਬੀਬੀ ਜੀ ਸਾਰਿਆਂ ਦੇ ਮਨ 'ਚ ਹੋਣਾ ਚਾਹੀਦਾ, ਬਿਲਕੁਲ ਰੋਸ ਜਿਨ੍ਹਾਂ ਦੇ ਖੂਨ ਪਾਣੀ ਬਣ ਚੁੱਕੇ ਨੇ ਉਹਨਾਂ 'ਚ ਵੀ ਆਉਣਾ ਚਾਹੀਦਾ। ਹੋ ਸਕਦਾ ਤੁਹਾਡੇ ਵਿਚਾਰ ਸੁਣ ਕੇ ਵਾਪਸ ਕਿਸੇ ਦਾ ਜ਼ਰੂਰ। ਹਾਂਜੀ, ਪਹਿਲਾਂ ਨੌਜਵਾਨ ਨੇ ਜਿਹੜੀ ਗੱਲ ਸਾਨੂੰ ਕੀਤੀ ਸੀ ਜੀ, ਅੱਜ ਐਸ ਜੀ ਪੀ ਸੀ ਜਿਹੜੀ ਆ, ਐਸ ਜੀ ਪੀ ਸੀ ਦੇ ਧਾਮੀ ਸਾਹਿਬ ਐਡਵੋਕੇਟ ਆ ਜੀ। ਇਹ ਜਿਹੜੀਆਂ ਐਡਵੋਕੇਸੀਆਂ ਇਹ ਕਾਹਦੀਆਂ ਕਰਦੇ ਹੈਗੇ ਆ, ਸਹੀ ਗੱਲ, ਇਹ ਕਾਹਦੀਆਂ ਐਡਵੋਕੇਸੀਆਂ ਕਰਦੇ ਹੈਗੇ ਨੂੰ ਰਹਿ ਗਏ ਬਸ। ਜੇ ਤੁਸੀਂ ਐਡਵੋਕੇਟ ਆ, ਤੁਸੀਂ ਕਾਨੂੰਨ ਨੂੰ ਜਾਣਦੇ ਆ, ਤੁਸੀਂ ਜੇ ਤੁਹਾਨੂੰ ਇਹ ਡਰ ਵੀ ਤੁਹਾਡੀ ਕੁਰਸੀ ਅੰਮ੍ਰਿਤਪਾਲ ਤੁਹਾਡੀ ਕੁਰਸੀ ਨਹੀਂ ਲਊਗਾ, ਕੋਈ ਮੈਂ ਸਾਰੇ ਉਹਨੂੰ ਕਹਾਂਗੇ ਭਰਾ ਤੂੰ ਮੁੜ ਕੇ ਡਬਈ ਆਇਆ ਛੱਡ, ਇਹਨਾਂ ਦੀ ਕੁਰਸੀ ਲਾਉਣ ਦੀ ਲੈਣੀ ਹੈਗੀ, ਤੁਹਾਨੂੰ ਕੁਰਸੀ ਦਾ ਖਤਰਾ। ਹੁਣ ਤੁਸੀਂ ਘੱਟ ਤੋਂ ਘੱਟ ਐਸ ਜੀ ਪੀ ਸੀ ਅਗਰ ਇਹ ਐਲਾਨ ਕਰ ਦੇਵੇ ਜੀ, ਉੱਥੋਂ ਤੱਕ ਅਕਾਲ ਤਖ਼ਤ ਤੋਂ ਐਲਾਨ ਹੋ ਜਾਵੇ ਸਿੱਖ ਕੌਮ ਨੂੰ, ਸਾਰੀ ਸਿੱਖ ਕੌਮ ਨੂੰ, ਸਾਡੀ ਜਿਹੜੀ ਲੜਾਈ ਆ ਇਹ ਸਾਡੀ ਯਾਨੀ ਸਿੱਖਾਂ ਦੀ ਨੈਸ਼ਨਲ ਲੜਾਈ ਆ ਇਹ, ਵੀ ਸਾਰੇ ਸਿੱਖਾਂ ਨੂੰ ਅਸੀਂ ਹੁਕਮ ਕਰਦੇ ਹਾਂ ਵੀ ਇਸ ਲੜਾਈ 'ਚ ਕੁੱਦੋ ਸਾਰੇ ਜੀ, ਰਾਈਟ, ਕਿਉਂਕਿ ਇਹ ਲੜਾਈ ਜਿਹੜੀ ਹੈ ਇੱਕ ਅੱਜ ਨਹੀਂ ਕੱਲ੍ਹ ਨੂੰ ਇਕੱਲੇ ਇਕੱਲੇ ਹੋ ਕੇ ਮਰਨਾ ਹੀ ਆ, ਇਹ ਇੱਕ ਦਿਨ ਤੁਹਾਨੂੰ ਇਹ ਕਰਨਾ ਪੈਣਾ, ਸਟੈਪ ਲੈਣਾ ਪੈਣਾ ਹੈਗਾ ਜੀ। ਦੋ ਦੋ ਚਾਰ ਚਾਰ ਕਦੇ ਕਿਸੇ ਨੂੰ ਮਾਰ ਦਿਓ, ਕਦੇ ਕਿਸੇ ਦੀ ਗੋਲੀ ਮਾਰ ਦਿਓ, ਇਹ ਇੱਕ ਦਿਨ ਐਸ ਜੀ ਪੀ ਸੀ ਅਕਾਲ ਤਖ਼ਤ ਤੋਂ ਜਿੰਨਾ ਚਿਰ ਇਹ ਹੁਕਮਨਾਮਾ ਜਾਰੀ ਨਹੀਂ ਹੁੰਦਾ ਵੀ ਇਹ ਸਿੱਖ ਕੌਮ ਦੀ ਸਮੁੱਚੀ ਦੀ ਲੜਾਈ ਆ ਜੀ, ਅਤੇ ਸਾਰੇ ਇਸ ਲੜਾਈ ਵਿੱਚ ਸ਼ਾਮਲ ਹੋਵੋ, ਜਿੰਨਾ ਚਿਰ ਇਹ ਹੁਕਮਨਾਮਾ ਜਾਰੀ ਨਹੀਂ ਹੁੰਦਾ ਉਨਾ ਚਿਰ ਸਾਡਾ ਬਣਨਾ ਕੁਛ ਨਹੀਂ। ਮੇਰੀ ਗੱਲ ਦੱਸਣਾ ਚਾਹੁੰਦਾ, ਅਗਲੇ ਕਾਲਰ ਆਏ ਨੇ ਚੌਹਾਨ ਸਾਹਿਬ, ਸੁਣਦੇ ਉਹਨਾਂ ਦੇ ਕੀ ਵਿਚਾਰ ਨੇ। ਮੇਰੇ ਖਿਆਲ ਨਾਲ ਗ੍ਰਾਫ ਤਾਂ ਸਹੀ ਉੱਪਰ ਜਾ ਰਿਹਾ ਜੋ ਕਾਲਰਸ ਦੇ ਵਿਚਾਰ ਨਿਰੰਤਰ ਸਾਹਮਣੇ ਆ ਰਹੇ ਨੇ। ਬਿਲਕੁਲ, ਹੈਲੋ, ਹੈਲੋ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਸ਼ਾਬਾਸ਼ ਆ ਵੀਰ ਜੀ ਦੇ, ਬਹੁਤ ਸ਼ਾਬਾਸ਼ ਆ, ਕਿਉਂਕਿ ਸਾਨੂੰ ਯੂਨਿਟੀ ਦੀ ਲੋੜ ਆ ਜੀ, ਸਾਨੂੰ ਯੂਨਿਟੀ ਦੀ ਲੋੜ ਆ, ਯੂਨਿਟੀ ਦੇ ਨਾਲ ਸਾਰਾ ਕੁਝ ਹੋਣਾ। ਜਿਹੜਾ ਭੁੱਖ ਹੜਤਾਲ ਆ, ਪਲੀਜ਼ ਇਹ ਹੋਣੀ ਨਹੀਂ ਚਾਹੀਦੀ। ਭੁੱਖ ਹੜਤਾਲ ਕਿਉਂ ਕਰਦੇ, ਉਦਾਂ ਲੜੋ, ਅਸੀਂ ਕਦੇ ਉਦਾਂ ਲੜੀਏ, ਉਹ ਤਾਂ ਚਾਹੁੰਦੇ ਨਿਕਲ ਜਾਣ ਇੱਥੋਂ, ਚਲੇ ਜਾਣ, ਕੋਈ ਅਮੈਰੀਕਨ ਚਲ ਜਾਏ, ਕੈਨੇਡਾ ਕੇ, ਇੰਡੀਆ ਖਾਲੀ ਹੋ ਜਾਏ। ਇਹ ਉਦਾਂ ਯੂਨਿਟੀ, ਯੂਨਿਟੀ ਦੇ ਨਾਲ ਉਦਾਂ ਲੜੋ, ਇਹ ਭੁੱਖ ਹੜਤਾਲ ਨਹੀਂ ਹੋਣੀ ਚਾਹੀਦੀ। ਬਹੁਤ ਦੁੱਖ ਵਾਲੀ ਗੱਲ ਆ ਜਿਹੜੀ ਭੁੱਖ ਹੜਤਾਲ ਕੀਤੀ ਹੋਈ ਆ। ਪਲੀਜ਼ ਮੇਰੀ ਹੱਥ ਜੋੜ ਕੇ ਬੇਨਤੀ, ਸਾਰੀ ਸਿੱਖ ਕੌਮ ਨੂੰ, ਪੰਜਾਬੀਆਂ ਨੂੰ, ਸਭ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਪਲੀਜ਼ ਭੁੱਖ ਹੜਤਾਲ ਨਾ ਕਰੋ, ਯੂਨਿਟੀ ਦੇ ਨਾਲ ਉਹ ਇਹਦੇ ਨਾਲ ਲੜੋ, ਉਸ ਤੋਂ ਅਸੀਂ ਗੌਰਮੈਂਟ ਦੇ ਨਾਲ ਲੜੀਏ, ਪਲੀਜ਼। ਇਹੀ ਮੇਰਾ ਕਹਿਣਾ ਆ ਜੀ, ਸਾਰੀ ਸਾਰੀ ਯੂਨਿਟੀ ਦੇ ਨਾਲ ਗੱਲ ਬਣਨੀ ਆ, ਯੂਨਿਟੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੁੰਦਾ ਕੀ ਹੈ ਚੌਹਾਨ ਸਾਹਿਬ, ਜਦ ਸਿੱਖੀ ਦੇ ਫਲਸਫੇ ਦੇ ਉੱਤੇ ਤੁਰਦਿਆਂ ਹੋਇਆਂ ਆਪਣੇ ਵੱਲੋਂ ਸਮਾਜਿਕ ਤੌਰ ਦੇ ਉੱਤੇ ਕਈ ਕੁਰੀਤੀਆਂ ਨੂੰ ਦੂਰ ਕਰਨ ਦੀਆਂ ਕੋਸ਼ਿਸ਼ਾਂ ਕਰਦਿਆਂ ਹੋਇਆਂ, ਜਦ ਇਹ ਤਮਾਮ ਚੀਜ਼ਾਂ ਦੇ ਉੱਤੇ ਸਾਡਾ ਸਿੱਖੀ ਦਾ ਫਲਸਫਾ ਉਹਨਾਂ ਨੂੰ ਨਜ਼ਰ ਨਹੀਂ ਆਉਂਦਾ, ਤਦ ਜਾ ਕੇ ਨੌਜਵਾਨ ਕਿਤੇ ਥੱਕ ਹਾਰ ਕੇ ਜੇਲ੍ਹਾਂ ਦੇ ਵਿੱਚ ਸਾਲ ਸਾਲ ਦਾ ਸਮਾਂ ਕੱਟਣ ਤੋਂ ਬਾਅਦ ਉਹਨਾਂ ਨੂੰ ਜੋ ਰਾਹ ਸੰਘਰਸ਼ੀ ਤੌਰ ਦੇ ਉੱਤੇ ਸਾਹਮਣੇ ਨਜ਼ਰ ਆ ਰਿਹਾ, ਜਦ ਤੱਕ ਬਾਹਰ ਸੀਗੇ ਤਦ ਉਹਨਾਂ ਨੇ ਉਸ ਤੋਂ ਪਹਿਲਾਂ ਕਦੇ ਭੁੱਖ ਹੜਤਾਲ ਰੱਖੀ ਨਹੀਂ, ਲੇਕਿਨ ਜਦ ਉਹ ਅੰਦਰ ਨੇ, ਜਦ ਉਹਨਾਂ ਦੇ ਕੋਲ ਉਹੀ ਤਾਕਤ ਹੁਣ ਇਸ ਵੇਲੇ ਬਾਕੀ ਰਹਿ ਜਾਂਦੀ ਹੈ ਕਿ ਜਦ ਤੱਕ ਅਸੀਂ ਉਸ ਹਾਲਾਤ ਤੱਕ ਨਾ ਆ ਜਾਈਏ ਕਿ ਸਾਹਮਣੇ ਵਾਲੀ ਧਿਰ ਸਾਨੂੰ ਆ ਕੇ ਪੁੱਛੇ, ਜਦ ਸਾਹਮਣੇ ਵਾਲੀ ਧਿਰ ਨੂੰ ਪਤਾ ਹੀ ਹੈ ਕਿ ਜਦ ਤੱਕ ਇਹਨਾਂ ਦੀਆਂ ਸ਼ਹਾਦਤਾਂ ਨਹੀਂ ਹੁੰਦੀਆਂ ਤਦ ਤੱਕ ਅਸੀਂ ਉਹਨਾਂ ਦੇ ਲਈ ਸੌਖਾ ਨਹੀਂ ਹੋਏਗਾ। ਸਰਕਾਰਾਂ ਦੇ ਲਈ ਇਸ ਵੇਲੇ ਔਖਾ ਹੈ ਇਹਨਾਂ ਸਿੰਘਾਂ ਨੂੰ ਜੇਲ੍ਹਾਂ ਦੇ ਵਿੱਚ ਵੀ ਰੱਖਣਾ, ਇਹ ਸਾਬਤ ਹੋ ਗਿਆ। ਦੇਖੋ ਮੇਰੀ ਜਿਹੜੀ ਹੈ ਨਾ ਭੁੱਖ ਹੜਤਾਲ ਆ ਜੀ, ਮੈਂ ਜੇ ਅਸੀਂ ਲੜਨਾ ਹੈਗਾ, ਭੁੱਖਿਆਂ ਤੋਂ ਤਾਂ ਭਗਤੀ ਵੀ ਨਹੀਂ ਹੁੰਦੀ, ਬਿਲਕੁਲ, ਲੜਾਈ ਕਿੱਥੋਂ ਕਰ ਲੈਣੀ ਸੀ। ਜਿਸ ਲੀਡਰ ਦੀ ਸਾਨੂੰ ਲੋੜ ਆ ਜੀ, ਅੰਮ੍ਰਿਤਪਾਲ ਦੀ ਜੀ, ਜੇ ਉਹ ਨੌਜਵਾਨ ਜਿਹੜਾ ਉੱਥੋਂ ਆਪਣਾ ਕਾਰੋਬਾਰ ਛੱਡ ਕੇ ਉਹ ਆਇਆ, ਮੋਹਰੇ ਆਇਆ, ਬਿਲਕੁਲ, ਸਾਨੂੰ ਤਾਂ ਉਹ ਨੌਜਵਾਨ ਨਾਲ ਸਟਰੋਂਗ ਚਾਹੀਦਾ ਉਹ, ਬਿਲਕੁਲ, ਨਾ ਕਿ ਉਹ ਵਿਚਾਰੇ ਜਿੱਦਾਂ ਉਹਨਾਂ ਦੇ ਖੂਨ ਦੀਆਂ ਉਲਟੀਆਂ ਉਹਨੂੰ ਆਈਆਂ ਜੀ, ਜਿਉਂ ਜਿਉਂ ਅਸੀਂ ਵੀਕ ਹੋਈ ਜਾਣਾ ਸਾਨੂੰ ਉਹ ਚਾਹੀਦਾ, ਨਾ ਕਿ ਅਸੀਂ ਚਾਹੁੰਦੇ ਹਾਂ ਵੀ ਸਾਡੇ ਕੋਈ ਵੀ ਸਿੰਘ ਸ਼ਹੀਦ ਨਹੀਂ ਹੋਣਾ ਚਾਹੀਦਾ। ਹਾਂ, ਜਿੱਦਾਂ ਫਰੰਟ ਦੇ ਉੱਤੇ ਮੁੰਡੇ 'ਤੇ ਗੋਲੀ ਲੱਗੀ ਹੈਗੀ ਆ, ਦੈਟ ਇਜ਼ ਇੱਕ ਹਿੰਦੁਸਤਾਨ ਦੀ ਸਰਕਾਰ ਦੇ ਮੱਥੇ 'ਤੇ ਕਲੰਕ ਆ, ਇਹ ਸਦਾ ਕਲੰਕ ਰਹੋ, ਹਿਸਟਰੀ ਬਣ ਰਹੀ ਆ ਜੀ, ਰਾਈਟ। ਸੋ ਇਹ ਜਿਹੜੀਆਂ ਸ਼ਹੀਦੀਆਂ, ਇੱਦਾਂ ਸ਼ਹੀਦੀ ਬਹੁਤ ਵੱਖਰੀ ਗੱਲ ਹੈਗੀ ਆ, ਬਿਲਕੁਲ, ਭੁੱਖ ਹੜਤਾਲ ਮੈਂ ਸਹਿਮਤ ਨਹੀਂ ਹੈਗਾ, ਸੋਰੀ। ਸਾਡੇ ਕੋਲ ਇੱਕ ਹੋਰ ਵੀਡੀਓ ਕਲਿੱਪ ਮੌਜੂਦ ਹੈ ਜੀ,
ਅਸੀਂ ਪਹਿਲਾਂ ਅਸੀਂ ਅਸੀਂ ਕਾਲ ਅਸੀਂ ਇੱਕ ਬਾਈਟ ਤੋਂ ਬਾਅਦ ਲੈ ਲੈਂਦੇ ਹਾਂ। ਅਸੀਂ ਇੱਕ ਵੀਡੀਓ ਕਲਿੱਪ ਦਿਖਾਉਣੀ ਸੰਗਤ ਨੂੰ ਚਾਹਾਂਗੇ। ਜੀ ਐਨ ਜੀ ਗੁਰਦੁਆਰਾ ਸਾਹਿਬ ਦੇ ਮੁੱਖ ਪ੍ਰਧਾਨ ਦੇ ਵੱਲੋਂ ਕੁਝ ਕੁ ਬੇਨਤੀਆਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਤੇ ਮੋਰਚੇ ਦੇ ਵਿੱਚ ਆਗੂਆਂ ਨੂੰ ਕੀਤੀਆਂ ਗਈਆਂ ਨੇ, ਸੰਗਤ ਨੂੰ ਇਹ ਸੁਣਾਉਣਾ ਚਾਹਾਂਗੇ। ਉਸ ਤੋਂ ਬਾਅਦ ਇਹ ਵੀ ਦੱਸਾਂਗੇ ਕਿ ਇਹਨਾਂ ਤਮਾਮ ਆਵਾਜ਼ਾਂ ਨੂੰ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਦਬਾਉਣ ਦੀਆਂ ਕੋਸ਼ਿਸ਼ਾਂ ਕਿਸ ਤਰਜ਼ ਦੇ ਉੱਤੇ ਹੋ ਰਹੀਆਂ ਨੇ, ਆਓ ਵੇਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਤ ਲਖਵੀਰ ਅਤੇ ਮਹਾਲਮ ਗੁਰੂ ਗ੍ਰੰਥ ਸਤਿਕਾਰ ਕਮੇਟੀ ਪੰਜਾਬ ਤੋਂ, ਜੋ ਕਿ ਕੱਲ੍ਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਇੱਥੇ ਮੋਰਚਾ ਲੱਗਣਾ ਸੀਗਾ, ਜੋ ਸਾਰੀ ਕੌਮ ਜਾ ਰਹੀ ਆ, ਪਰ ਦਾਤ ਨੂੰ ਘਰ ਦੇ ਵਿੱਚ ਪ੍ਰਸ਼ਾਸਨ ਨੇ ਅਰੈਸਟ ਕਰ ਲਿਆ, ਜੋ ਕਿ ਮੈਂ ਤਾਂ ਨਹੀਂ ਜਾ ਸਕਦਾ, ਬਾਕੀ ਕੌਮ ਜਿਵੇਂ ਵੀ ਜਾ ਸਕਦੀ ਪਹੁੰਚਣ ਭਾਈ, ਅਤੇ ਜਿਹੜਾ ਭਾਈ ਅੰਮ੍ਰਿਤਪਾਲ ਹੱਕ ਵਿੱਚ ਸਾਰੀ ਕੌਮ ਆਵਾਜ਼ ਬਿਠਾਵੇ, ਅਤੇ ਆਪਣੇ ਕਿਹੜੇ ਬੰਦੀ ਸਿੰਘ ਅਤੇ ਜਿਹੜਾ ਉਹਨਾਂ ਦਾ ਪਰਿਵਾਰ ਭਾਈ ਇੰਨੇ ਦਿਨਾਂ ਤੋਂ ਭੁੱਖ ਹੜਤਾਲ 'ਤੇ ਬੈਠਾ ਹੋਇਆ ਹੈ, ਸਾਰੀ ਕੌਮ ਇਕੱਠੀ ਹੋ ਕੇ ਭਾਈ ਉਹਨਾਂ ਨੂੰ ਪਿੰਡ ਪਿੰਡ ਸ਼ਹਿਰ ਸ਼ਹਿਰ ਜਾਗਰਤ ਹੋ ਕੇ ਰਿਹਾਅ ਕਰਾਈਏ, ਅਤੇ ਮੇਰੀ ਕੌਮ ਨੇ ਇੱਥੇ ਭਾਈ ਹਾਜ਼ਰੀ ਪ੍ਰਵਾਨ ਕਰ ਲੈਣੀ। ਅੱਗੇ ਜਾਂਦਾ ਰਿਹਾ ਦੋ ਵਾਰੀ ਮੋਰਚੇ 'ਤੇ, ਰਾਜ ਪ੍ਰਸ਼ਾਸਨ ਨੇ, ਚਲੋ ਉਹਨਾਂ ਦੀ ਸਰਕਾਰ ਦੀ ਮਰਜ਼ੀ ਹੈ, ਸਰਕਾਰ ਜੋ ਮੁੱਖ ਦੀ ਸਰਕਾਰ ਹੈ, ਸਾਡੇ ਲੋਕਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ, ਅਤੇ ਅੱਜ ਸਾਡੇ ਦੇ ਉਹ ਪੈਰਾਂ ਦੀ ਵਾਹ ਰਹੇ ਨੇ, ਜੋ ਗੁਰੂ ਦੇ ਚਰਨਾਂ 'ਤੇ ਸਾਰੀ ਕੌਮ ਭਾਈ ਅਰਦਾਸ ਕਰੇ ਅਤੇ ਸਾਡੇ ਬੰਦੀ ਸਿੰਘ ਰਿਹਾ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੁਰੂ ਨਾਨਕ ਗੁਰਦੁਆਰਾ ਸਮੈਦਿਕ ਦੇ ਪ੍ਰਬੰਧ ਵੱਲੋਂ, ਸੰਗਤਾਂ ਵੱਲੋਂ, ਦੇਸਾਂ ਵਿਦੇਸਾਂ ਦੀਆਂ ਸੰਗਤਾਂ ਨੂੰ, ਸਿੰਘ ਸਾਹਿਬਾਂ ਨੂੰ, ਜਥੇਬੰਦੀਆਂ ਨੂੰ, ਜਥੇਦਾਰ ਸਾਹਿਬਾਂ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਬੜੇ ਲੰਬੇ ਸਮੇਂ ਤੋਂ ਸਾਲ ਹੋਣ ਵਾਲਾ ਹੈ, ਜਦ ਤਾਂ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਨੂੰ, ਉਹਨਾਂ ਦੇ ਨਾਲ ਦੇ ਸਿੰਘਾਂ ਨੂੰ, ਵਾਰਿਸ ਪੰਜਾਬ ਦੇ ਜਥੇਬੰਦੀ ਦੇ ਸਿੰਘਾਂ ਨੂੰ, ਜਿਹੜੇ ਖਾਲਸਾ ਵਹੀਦ ਦੀ ਸੇਵਾ ਕਰ ਰਹੇ ਸੀਗੇ, ਜਿਹੜੇ ਬੱਚਿਆਂ ਨੂੰ, ਯੂਥ ਨੂੰ, ਆਪਣਿਆਂ ਨੂੰ ਨਸ਼ਿਆਂ ਤੋਂ ਦੂਰ ਕਰ ਰਹੇ ਸੀਗੇ, ਉਹਨਾਂ ਨੂੰ ਸਹੀ ਦਿਸ਼ਾ ਦਿਖਾ ਰਹੇ ਸੀਗੇ, ਸਹੀ ਰਾਹ ਦਿਖਾ ਰਹੇ ਸੀ, ਸੇਵਾ ਚਲਾ ਰਹੇ ਸੀਗੇ। ਅਤੇ ਗਾਂਧੀਆਂ, ਆਪਾਂ ਨੂੰ ਪਤਾ ਹੈ ਕਿ ਪੰਜਾਬ ਦੇ ਹਾਲਾਤ ਬੜੇ ਪੋਜ਼ਿਟਿਵ ਹੋ ਰਹੇ ਸੀਗੇ, ਇਹ ਸਰਕਾਰਾਂ ਤੋਂ ਦੇਖਿਆ ਨਹੀਂ ਗਿਆ, ਅਤੇ ਸੈਂਟਰ ਨੇ ਅਤੇ ਪੰਜਾਬ ਸਰਕਾਰ ਨੇ ਉਹਨਾਂ 'ਤੇ ਕੈਸਾ ਦੇ ਕਿਸਮ ਦਾ ਹਮਲਾ ਬੜੇ ਬੁਰੇ ਤਰੀਕੇ ਨਾਲ ਕਰਕੇ, ਉਹਨਾਂ ਨੂੰ ਦਿਬਰੂਗੜ੍ਹ ਭੇਜ ਕੇ, ਉਹਨੂੰ 2,500 ਕਿਲੋਮੀਟਰ ਦੂਰ ਪਰਿਵਾਰਾਂ ਤੋਂ ਭੇਜ ਕੇ, ਉਹਨਾਂ ਨੂੰ ਨਾ ਪਰਿਵਾਰਾਂ ਨੂੰ ਮਿਲਣ ਦਿੱਤਾ ਜਾ ਰਿਹਾ, ਨਾ ਉਹਨਾਂ ਨੂੰ ਲੀਗਲ ਟੀਮਾਂ ਨੂੰ ਮਿਲਣ ਦਿੱਤਾ ਜਾ ਰਿਹਾ, ਉਹਨਾਂ ਦੇ ਖਾਣਿਆਂ ਵਿੱਚ ਵੱਧ ਘੱਟ ਚੀਜ਼ਾਂ ਪਾਈਆਂ ਜਾ ਰਹੀਆਂ ਸੀ, ਜਿਵੇਂ ਤੰਬਾਕੂ ਵੀ ਪਾਇਆ ਜਾ ਰਿਹਾ ਸੀਗਾ। ਅਤੇ ਹੁਣ ਜਿਹੜਾ ਕੁਛ ਕੁ ਹਫ਼ਤੇ ਹੋਏ ਹਨ, ਉਹਨਾਂ ਦੇ ਜਿਹੜੇ ਪ੍ਰਾਈਵੇਟ ਏਰੀਆ 'ਚ ਈਵਨ ਬਾਥਰੂਮਾਂ 'ਚ ਵੀ ਕੈਮਰੇ ਲੱਭੇ ਗਏ ਸੀ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਜੀ, ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ, ਉਹਨਾਂ ਵੱਲੋਂ 5 ਮੈਂਬਰੀ ਕਮੇਟੀ ਦਾ ਇਕੱਠ ਕੀਤਾ ਗਿਆ ਸੀਗਾ, ਉਹਨਾਂ ਦੀਆਂ ਮੀਟਿੰਗਾਂ ਕਾਫ਼ੀ ਜ਼ਿਆਦਾ ਹੋਈਆਂ, ਉਦੋਂ ਬਾਅਦ ਉਹਨਾਂ ਨੇ ਇਹ ਫੈਸਲਾ ਲਿਆ ਕਿ 17 ਤਰੀਕ ਨੂੰ ਵੱਡਾ ਇਕੱਠ ਕੀਤਾ ਜਾਵੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਬਾਹਰ, ਜਿੱਥੇ ਮੋਰਚਾ ਲਾਇਆ ਗਿਆ ਹੈ ਵਾਰਿਸ ਪੰਜਾਬ ਦੇ ਵੱਲੋਂ, ਉਹਨਾਂ ਦੇ ਸਿੰਘਾਂ ਦੇ ਪਰਿਵਾਰਾਂ ਵੱਲੋਂ ਜਿਹੜਾ ਮੋਰਚਾ ਲਾਇਆ ਗਿਆ ਹੈ। ਸਤਸੰਗ ਜੀ, ਦੇਖੋ ਤੁਹਾਨੂੰ ਪਤਾ ਹੈ ਕਿ ਜਿਹੜੇ ਸਿੰਘ ਹਨ, ਉਹਨਾਂ ਦੀ ਜਿਹੜੀ ਹੈਲਥ ਹੈ, ਜਿਹੜੀ ਉਹਨਾਂ ਦੀ ਸਿਹਤ ਹੈ, ਬਹੁਤ ਨਾਜ਼ੁਕ ਹੈ। ਜਿਹੜੇ ਪਰਿਵਾਰ ਹਨ, ਉਹਨਾਂ ਦੀ ਵੀ ਸਿਹਤ ਨਾਜ਼ੁਕ ਹੈ। ਅਸੀਂ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਨਾਲ ਵੀ ਗੱਲ ਕੀਤੀ ਸੀ ਕੁਛ ਦਿਨ ਪਹਿਲਾਂ, ਅਤੇ ਉਹਨਾਂ ਨੂੰ ਬੇਨਤੀ ਕੀਤੀ ਸੀ ਕੋਈ ਠੋਸ ਫੈਸਲਾ ਲਓ, ਕੁਛ ਕਦਮ ਚੱਕੋ। ਮਾਤਾ ਜੀ ਅਤੇ ਪਿਤਾ ਜੀ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਨਾਲ ਵੀ ਗੱਲ ਕੀਤੀ ਸੀ। ਮਾਤਾ ਜੀ ਬਹੁਤ ਕਹਿੰਦੇ ਵੀ ਕਮਜ਼ੋਰੀ ਮਹਿਸੂਸ ਕਰਦੇ ਹਨ, ਪਿਤਾ ਜੀ ਵੀ ਤੁਹਾਨੂੰ ਪਤਾ ਹੈ, ਅਸੀਂ ਵੀ ਸਾਰੇ ਕਿਸੇ ਦੇ ਬੱਚੇ ਹਾਂ ਜਾਂ ਬੱਚਿਆਂ ਵਾਲੇ ਹਾਂ, ਉਹਨਾਂ ਦੇ ਦਿਲਾਂ 'ਤੇ ਕੀ ਬੀਤਦੀ ਹੋਵੇਗੀ। ਸੋ ਅਸੀਂ ਬੇਨਤੀ ਕਰਦੇ ਹਾਂ, ਆਪਾਂ ਹੁੰਮ ਕੇ ਵੱਡਾ ਕਾਫਲਾ ਲੈ ਕੇ ਉੱਥੇ ਜਾਈਏ, ਜਿਵੇਂ ਕਿ ਆਪਾਂ ਕਿਸਾਨੀ ਮੋਰਚੇ 'ਚ ਜਾਂਦੇ ਰਹੇ ਹਾਂ ਸਤਸੰਗਤ ਜੀ, ਜਿਵੇਂ ਆਪਾਂ ਹੋਰ ਸਿੰਘਾਂ ਨੂੰ ਵੀ ਛਡਾਉਣ ਲਈ ਆਹ ਕੁਛ ਕੁ ਟਾਈਮ ਹੋਇਆ ਆਪਾਂ ਫੇਰ ਵੱਡੇ ਇਕੱਠ ਕੀਤੇ ਸੀ। ਮੈਂ ਬੇਨਤੀ ਕਰਦਾ ਸਾਰੇ ਜਥੇਬੰਦੀਆਂ ਨੂੰ, ਨੌਜਵਾਨੀ ਨੂੰ, ਅਤੇ ਜਿਹੜੇ ਵੀ ਕੋਈ ਆਗੂ ਹਨ, ਜਿਹੜੇ ਈਵਨ ਸਿੱਖ ਪੋਲੀਟੀਸ਼ੀਅਨ ਵੀ ਹਨ, ਕੋਈ ਵੀ ਪੋਲੀਟੀਸ਼ੀਅਨ ਹਨ, ਜਿਹੜੇ ਚਾਹੁੰਦੇ ਆ ਕਿ ਜਿਹੜੀ ਫੇਅਰ ਦੀ ਫੇਅਰਨੈਸ ਦੀ ਕਹਿ ਲਓ, ਹਿਊਮੈਨੀਟੇਰੀਅਨ ਗੱਲ ਹੋਵੇ, ਜਿਹੜੀ ਇਨਸਾਫ ਪਸੰਦ ਲੋਕ ਹਨ, ਉਹ ਪਲੀਜ਼ ਕੱਲ੍ਹ ਨੂੰ 17 ਤਰੀਕ ਉੱਥੇ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚੋ। ਅਤੇ ਜਥੇਦਾਰ ਸਾਹਿਬ, ਨਿਮਰਤਾ ਸਹਿਤ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ, ਸਾਰਾ ਪੰਥ
सिख सारे देशों विदेशों के संसार भर के सिख थोड़े वाल देख रहे हैं कि तुम ठोस फैसला लो। सानू पता है थोड़े ते भी बहुत प्रैशर है, पर पंथ ते भी बहुत बड़ा प्रैशर है। तुसी लीड लाओगे तो अकाल तख्त साहब लीड लवेगा, तो सिख सारे थोड़े मगर तुरनगे, थोड़ा भी कद होर भी बड़ा होगा। इनी हुए सन असी नहीं थोनू कुछ दस सकते, जो अपनी गल भी हुई सी फोन ते असी थोनू कहा सी असी नहीं थोनू दस सकते, तुसी साडे नाल सियाणे हां, पर किन्ना चेर आपां हा गुलामी दीआं जंजीरां च जकड़े रहांगे, किन्ना चेर टॉर्चर होई जावेगा अपना पंथ। एक किस्म दा मैं कहना इन्ना ज्यादा अपने ना हमले हो रहे हैं, आपां जिद्दां एक किस्म दे पंथक तौर ते बोंदल गए हां, ते आपां नूं लोड है जिद्दां कि कोई परिवार हुंदा उहदे माता पिता हुंदे हन उह दिखाते होंगे ली दिखाते होंगे भी पुत इधर नू जाओ, असी जथेदार साहब थोड़े वाल देख रहे हाँ, प्लीज कोई ठोस कदम चको, क्योंकि सानू जिहड़ा पता लग रहा वा कि बहुत प्रैशर पाया जा रहा सिंघां ते कि कल का इकट्ठ भी किमें ना किमें फेल हो जाए, टोपीडो हो जाए। सो एक बार फिर जथेदार साहब बेनती करते हाँ कि प्लीज तुसी कोई जिन्ना भी थोनू लगता तुसी सख्त सख्त कदम चको के पंथ थोड़े नाल तुरे। इना ही कहता हुआ दस खीमां दा जाच, वाहेगुरु जी का खालसा वाहेगुरु जी की फतेह। अपने वालों विचार सांझे करदिया होया यूके की संगत ने भी अपनी एक अपना एक स्नेहा अपनी एक पकार लगा दिती है इस मोर्चे दे विच। चौहान साहब साढ़े को अखीरले चरण दे विच असीं पहुँच चुके हैं, हुण हल की है? एक पासे कारकून साढ़े प्रचारक साढ़े आगू सरकार अरैसट करती पई है, नज़रबंद करती पई है, तो कल दे मोर्चे दे विच कल दे मोर्चे दे मुख सकत्तर सीगे उदो के साहब, उन्हां दे घर भी पुलिस पहुँच गई। मैं उही गल करदा ना, जिन्हें भी एक्टिविस्ट है, जिन्हें भी बुद्धिजीवी साढ़े है जी, हर कि उत्ते निगाह उन्हों की, हर कि उत्ते निगाह हैगी। मैं जी गल मैं तो यह कहूँगा, देखो अज हूँ ये जाता हो बई एक पहला मोर्चा जन तो अत हो चुकी आ जी, इस वेले पंजाब खाली हो गया, पंजाब के नौजवानी का शिकार खेडिया जा रहा। मैं जी पहला गल उस गल रिपीट करना चाहना है, जिस तरह प्रधान हमने गल की हैगी कुलदीप सोनी भी, ये साडा जिहड़े उत्थे जरा अकाल तख्त साहब ते एसजीपी जी कट्ठे हो के प्रोग्राम देन कौम नूं, इह इक जानी इह नहीं है भी जानी भी पंज दस इत्थे मर गए पंज दस इही कम, इह नहीं इक प्रोग्राम देन। जे कल इकट्ठ आ हुण कल नूं देखो इकट्ठ चों की निकलदा, देख लवां की निकलदा हैगा। हुण जे उत्थे इदां स्पीचां करके उह नहीं गल, प्रोग्राम एस जी पी से जहदा अकाल तख्त जानी वो प्रोग्राम देन भाई, सिख कौम गौरमेंट नूं सीधा चैलेंज करे भाई, सिख कौम जिहड़ी असी नहीं तां सिख कौम नूं सारी नूं असी एक अलर्ट कर देना हैगा पहला भाई, साडी सीधी लड़ाई है सेंटर दे नाल, इस वेले सारिआं नूं असी हुक्मनामा जारी करदे हैगे आ भाई, हुण ये स्टेप सानूं लैणा पऊगा, अदरवाइज साडे नाल नहीं रोज़ दे कदे पंज मर गए कदे सत्त मर गए कदे, ये थोड़ी गल हैगी आ, जानी एक्शन लेना तो यह सानू लेना पऊ। ये हुण जानी इस वे लड़ाई जिहड़ी है तुसीं किन्ना की देखी जाऊंगे, ऐसे किन्ना किन्ने पुत मरवाई जाऊंगे, बिल्कुल। सो इसलिए मैं तो यह बेनती करूँगा इस वेले, और ठीक है अपनी हुण इत्थे भी मीटिंग जथेबंदी करके उहदे भी मता पास करके असीं उन्हां नूं भेजांगे जरूर भाई, भाई तुसीं भाई कोई ना कुछ एक करो, इदा स्टैप लवो, जिन्ना चिर उत्थों एस जी पी सी और अकाल तख्त तों उत्थों दा हुक्मनामा नहीं आउंदा ना, उन्ना चिर किसी ने तुहानू लगता कि हर साल दो साल या पंजी साल ही सरकारां अपनी रणनीतियां खेड़ दियां ने, फिर एक टाइम ते आके चैक करन दी कोशिश कर दियां ने कि पिछले पंजा साल च सिख श्री अकाल तख्त साहब तो किन्ने कटुट गए, हुण किन्ने कटुट गए। तुहानूं जी तो तुहाडी नब्ज हमेशा नब्ज देखदी आ के ओ ए तुहानूं देखदी भी जानी, ओ टोंदे आ तुहानूं हर वेले टोंदे आ भी असीं फलानी सरकार ने की किन्ना किसे नूं दबाया, किन्ने किताब होए आ दूजे हुण इस सरकार ने आ के अपना जरा इन्हें आ के उदो बद शिकार खेलना शुरू कर दिता है, हूँ यदा शिकार खेलिया आ जी, यानी जहाँ तो असी वो शिकारी के शिकारी शिकार खेल शिकारी के शिकारी बनना है, बिल्कुल असी वो विक्टम बनना है, या फिर असं जवाब देना है जी। जवाब कितों मिलना, वो मिलना श्री अकाल तख्त साहब तो एस जी पी सी वालों, बिल्कुल जी। सो ये मेरी बेनती हैगी, और असी तो सानू जो बाहर रहने हुक्म होगा असं तैयार बैठे हाँ जी, और असी 84 दे विच 10 नूं मैनूं याद आ उस वेले समय गुरुद्वारे दे बोझ लीडिंग रात दे 12-1 बजे तक जो सी
ਆਈ ਵਾਜ਼ ਦਾ ਲੀਡਿੰਗ ਪਰਸਨ ਦੇ ਉੱਥੇ ਸੀਗਾ ਜੀ। ਬੀ ਬੀ ਸੀ ਵਾਲੇ ਆਏ, ਇੰਦਰਾ ਗਾਂਧੀ ਨੂੰ ਮੈਸੇਜ ਕੀਆ, ਉਹ ਮੈਸੇਜ ਡੱਟ ਕੇ ਦਿੱਤਾ। ਔਰ ਜਿਸ ਦਿਨ ਮੁਜ਼ਾਹਰਾ ਹੋਇਆ, ਖੜ੍ਹੇ ਪੈਰ ਟ੍ਰੇਨ ਕਰਕੇ ਗਏ ਸੀ, ਕੋਚਾਂ 22 ਕੋਚਾਂ ਸੀਆਂ, ਕੋਚਾਂ ਮੁੱਕ ਗਈਆਂ ਸੀ, ਖੜ੍ਹੇ ਪੈਰ ਟ੍ਰੇਨ ਕੀਤੀ ਸੀ ਇੱਥੋਂ। ਇਹ ਰਿਕਾਰਡ ਆ, ਸਮੈਲ ਗੁਰਦੁਆਰਾ ਵੀ ਟ੍ਰੇਨ ਕਰਕੇ ਸੰਗਤ ਨੂੰ ਲੈ ਗਏ ਸੀ ਜੀ। ਔਰ 22 ਕੋਚਾਂ, ਔਰ ਸਾਰੇ ਕੋਚਾਂ ਮੁੱਕੇ ਗਏ ਹੈਗੀਆਂ ਸੀ, ਕੋਚਾਂ 500 ਬੰਦਾ ਬਾਹਰ ਖੜ੍ਹਾ ਸੀਗਾ, ਔਰ ਉਹਨਾਂ ਨੂੰ ਟ੍ਰੇਨ ਦਾ ਇਤਿਹਾਸ ਦੁਹਰਾਏਗਾ ਮੁੜ ਤੋਂ ਇਹ ਜਿਹੜੀ ਚੀਜ਼ ਹੈ। ਔਰ SGPC ਦੇ ਅਕਾਲ ਤਖ਼ਤ ਕੋਈ ਹੁਕਮ ਜਰਾ ਕਰਨ ਦੇ ਸਭ ਹੋਣਾ, ਅਦਰਵਾਇਜ਼ ਨਹੀਂ ਹੋਣਾ। ਧੰਨਵਾਦ ਕਰਦੇ ਹਾਂ ਚੌਹਾਨ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ। ਸੰਗਤਾਂ ਦਾ ਧੰਨਵਾਦ ਕਰਦੇ ਹਾਂ ਜਿਹੜਾ ਨੇ ਆ ਕੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਣੇ ਵਿਚਾਰ ਸਾਂਝੇ ਕੀਤੇ। ਪ੍ਰੋਗਰਾਮ ਇਸੇ ਤਰੀਕੇ ਦੇ ਨਾਲ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਹਾਂਗੇ। 17 ਮਾਰਚ ਦੀ ਕਵਰੇਜ ਵੀ ਨਿਰੰਤਰ ਹੋਏਗੀ, ਤੁਹਾਡੇ ਤੱਕ ਪਹੁੰਚਦਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।